ਖਾ ਕੇ ਵੇਟ ਕਰੀ ਇਹਨੇ ਕਦੋਂ ਲੱਗੂ ਲਲਕਾਰੇ ਮਾਰਨੇ ਆਪਾਂ ਤਾਂ ਕੋਈ ਗੱਲ ਨਹੀਂ ਪਰ ਲਲਕਾਰੇ ਮਾਰਨ ਜੋਗੇ ਤਾਂ ਹੋ ਜਗੇ ਓਏ ਜੋ ਬਣਾ ਕੀ ਨਚ ਬਣਾਇਆ ਜਾਣਾ ਫੈਨ ਫੈਨ ਦੇ ਨਗੇ ਪਿਓ ਇਦਨ ਪ੍ਰੋਗਰਾਮ ਦਾ ਟਾਈਮ ਹੋਣਿਆ ਜਾਂ ਤਾਂ ਤੂੰ ਬਣਾ ਕਿਨੇ ਆ ਓ ਤੁਣ ਜਾ ਮੈਂ ਤਮਾਣਾ ਇਧਰ ਯੋ ਬ੍ਰੋ ਬੰਦਾ ਨਾਈਸ ਆ वाह नी जवानी है तेरा भी जवाब नहीं जुगनू ता राता नू जगदे है पर तू एक ऐसा जुगनू है जड़ा दिने भी जगदा हाय ओए नाजरी ना लग जे किसे दी टिक्का ला दा रात आसी ओए तैनू किन्ने बारी क्या दरवाजा खड़का के आया कर उस्ताद जी स्टेज ते आ रहा जी ऐ कर गल सुन गुरु जी नू भी कह दे स्टेज तैयार ते तैयार हो जाए ठीक है जी ओ ਪਤੰਦਰ ਜੁਗਨੂ ਨੇ ਤਾਂ ਪਹਿਲਾਂ ਹੀ ਇੰਨਾ ਫਸਾਇਆ ਉੱਤੋਂ ਹੁਣ ਆ ਝੱਗਾ ਉਹ ਪੈ ਜਾ ਉਹ ਕਿੱਥੇ ਗਈ ਦੂਜੀ ਬਾਂਹ ਉਹ ਪੈ ਜਾ ਪੈ ਜਾ ਹਾਂ ਸਟੇਜ ਤਿਆਰ ਹੈ ਬਸ ਤੁਹਾਡਾ ਹੀ ਇੰਤਜ਼ਾਰ ਹੈ ਸਟੇਜ ਜਿਹਾ ਲੱਗਦੇ ਆ ਬੜਾ ਝੱਗਾ ਫਸਾਈ ਬੈਠਾ ਪਹਿਲੇ ਇਹਨੂੰ ਸੈੱਟ ਕਰ ਲਾਂ ਤੂੰ ਚੱਲ ਆਉਂਦਾ ਮੈਂ ਜਲਦੀ ਆ ਜਾ ਤੁਹਾਡੇ ਬਿਨਾਂ ਪ੍ਰੋਗਰਾਮ ਸ਼ੁਰੂ ਨਹੀਂ ਹੋਣਾ ਉਹ ਪਤਾ ਮੈਨੂੰ ਤੂੰ ਚੱਲ ਆ ਗਿਆ ਜਗਨੂ ਦਾ ਚਮਚਾ ਸ਼ੁਗਰ ਦਾ ਭਰਾਵਾ ਵੀ ਫਿੱਟ ਓ ਹੈਲੋ ਕਿੱਧਰ ਮੂੰਹ ਚੱਕਿਆ ਨਾ ਕੀ ਲੱਭਦਾ ਮੈਂ ਭਾਜੀ ਬਸ ਇੱਥੇ ਹੀ ਹੁਣ ਮੂੰਹ ਕੀ ਦੇਖਦਾ ਖੜਾ ਜਾ ਚਕਚੁੰਦਰ ਨੂੰ ਜਾ ਕੇ ਪੁੱਛ ਤੇਰੀ ਸਟੇਜ ਕਿੱਥੇ ਲਾਈ ਹੈ ਨਾਲੇ ਜਿਹੜੀ ਮਗਰ ਲਮਕਾਈ ਫਿਰਦਾ ਨਾ ਇਹ ਟੋਪੀ ਜੀ ਸਿਰ 'ਤੇ ਲੈ ਲਈ ਨਾ ਤੁਰ ਜਾ ਹੁਣ ਇੱਧਰ ਕੀ ਝਾਕਦਾ ਠੀਕ ਹੈ ਜੀ ਦਰਅਸਲ ਤੁਹਾਡੇ ਨਾਲ ਦੇ ਹੀ ਪਿੰਡ ਵਿੱਚ ਸਾਡਾ ਪ੍ਰੋਗਰਾਮ ਸੀ ਜਿਸ ਕਾਰਨ ਪਹੁੰਚਣ ਵਿੱਚ ਥੋੜ੍ਹੀ ਦੇਰੀ ਹੋ ਗਈ ਅਤੇ ਹੁਣ ਆਪਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਪ੍ਰੋਗਰਾਮ ਦਾ ਆਗਾਜ਼ ਕਰੀਏ ਇਜਾਜ਼ਤ ਹੈ ਜੀ ਮਿਊਜ਼ਿਕ ਜੀ 1 2 3 ਸਟਾਰਟ ਕੋਈ ਨਾ ਕਾਲੀ
दारू तो नहीं पीती तो दिमाग खराब है ओए मूतन तो पहला देख ली दा दाले वाले कोई बंदा तो नहीं खड़ा कितने दिन कीता लग गई मूतन ओ दिमाग ता मेनू तेरा खराब लगदा है प्रोग्राम ओथे चली जांदा नच्ची इथे जाना ओ अच्छा चल चल तुरदा बन अड़ गल सुन अजबता लाला पटकी आत्मा ओ किहे ने देख लिया इदी कमाल है पता नहीं किथों आ जांदे डाके आ लो भी मुंडियो अज दी अपनी पेमेंट एक गल ध्यान नाल सुन लियो जे किसी कोले ज्यादा बागे ना ते ईमानदारी नाल वापस कर दियो आ चक लै भी चेलिया खुश है लै भी अंबर चेक कर ली किते वध ता नहीं आ गए ओ वध ता की देने जिन्ने बनदे है ओने ता दे दो अच्छा ज्यादा दे लगदे आ भी वापस लै लूं जड़े दिते है लगदा कुछ भुल गया याद करावा याद आ मेनू ता ही ता हर प्रोग्राम दा 500 कटाना पर इस वारी ता 1000 ही कट लिया कट्टे ता 500 ही है बाकी ओ कट्टे है जड़े पिछे सुर हिलाए सी सुर ता इदे करके हिले आ एनू समझाओ एनू मैं किन्नी वारी समझाया कि तू जिथे भी मेरा माइक सेट करना हुंदा ना पहला आप जाके ओथे देखिया कर कि ओ थां ठीक है ओ हेलो ध्यान नाल गल कर गलती एदी है तुहाडे चेले दी जिन्नू किन्नी वारी मैं कहा कि पहले थां देखिया कर जिथे बंदे मूतदे उत्थे जाके ने माइक लाता साहब नाल गल कर अंबर साहब नाल ही गल कर रहे हां कदे कदे बंदे दे लिते होए कुछ फैसले ओदी जिंदगी बदल के रख दिंदे ने मेरे बापू दी बीमारी ओनू तां इस दुनिया तों लै गई पर मैनू अज भी याद जदों हस्पताल वाले ने मेरे बापू दी डेड बॉडी देण तों मना कर दिता क्योंकि हस्पताल दा बिल ही बहुत ज्यादा सी उस दिन जाके मैं जुगनू कोल अपने पुरखां दी जमीन ते अपनी आवाज नूं गिरवी कर दिता हस्पताल दा बिल इन्ना ज्यादा सी कि अज तक वो कर्जा लाउण दी कोशिश कर रहा पर कर्जा हले तक लथिया नहीं भाई की करदा बापू जी मेरा उन्होंने इदा कि हस्पताल से प्यार दिता यार जो ठीक लग्या करता बस उस दिन तो मैं जुगनू का गुलाम ते जुगनू मेरी आवाज का मालिक बस भाई बापू का एको ही सुपना सी कि मैं वड्डा होके सिंगर बना पर बापू नूं ये नहीं पता सी कि उसकी बीमारी ही इस सुपने टुटन का कारण बन जाती फिर भाई बापू रहा नहीं सुपना भी टुट गया भाई क्यों रोकती चल चलिए चल भाई
ਹਰਿੰਦਰ ਓ ਹਰਿੰਦਰ ਬੱਲੇ ਬੱਲੇ ਅੱਜ ਤਾਂ ਸਵੇਰੇ ਸਵੇਰੇ ਸਬਜ਼ੀ ਚੀਰ ਹੋ ਰਹੀ ਆ ਆਲੂਆਂ ਦੀ ਕਿਉਂ ਪਾਤਾ ਹੁਣ ਤੂੰ ਨਾ ਆਹ ਸਬਜ਼ੀ ਸੁਬਜ਼ੀ ਚੀਰਨੀ ਛੱਡ ਮੈਂ ਤਾਂ ਤੇਰੇ ਲਈ ਬਹੁਤ ਸੋਹਣੀ ਖੁਸ਼ਖਬਰੀ ਲੈ ਕੇ ਆਇਆ ਖੁਸ਼ਖਬਰੀ ਹਾਂ ਖੁਸ਼ਖਬਰੀ ਮੈਂ ਅੰਬਰ ਦੇ ਰਿਸ਼ਤੇ ਦੀ ਗੱਲ ਪੱਕੀ ਕਰ ਆਇਆ ਤੂੰ ਤਾਂ ਬਸ ਹੁਣ ਵਿਆਹ ਦੀ ਤਿਆਰੀ ਕਰ ਆ ਵੇਖ ਮੈਂ ਕੁੜੀ ਦੀ ਫੋਟੋ ਵੀ ਨਾਲ ਲੈ ਕੇ ਆਇਆ ਤੂੰ ਕੀ ਯਾਦ ਰੱਖੇਗੀ ਤਾਰੀ ਵਿਚੋਲੇ ਨੇ ਕਿੰਨੀ ਸੋਹਣੀ ਨੂੰ ਪਸੰਦ ਕੀਤੀ ਤੇਰੇ ਲਈ ਲੈ ਤਾਰੀ ਕੁੜੀ ਤਾਂ ਬਾਲੀ ਸੋਹਣੀ ਹੈ ਐਦ ਕੀਤਾ ਤੂੰ ਜਿਵੇਂ ਮਰਜ਼ੀ ਕਰ ਇੱਥੇ ਰਿਸ਼ਤਾ ਪੱਕਾ ਕਰਾ ਦੇ ਚੱਲ ਠੀਕ ਆ ਜਿਵੇਂ ਮੈਂ ਕਹੂੰਗਾ ਬਸ ਤੂੰ ਹੁਣ ਉਵੇਂ ਹੀ ਕਰੀ ਬਾਕੀ ਅੰਬਰ ਨੂੰ ਸਮਝਾ ਦੀ ਕਿਉਂਕਿ ਇਹ ਹੁਣ ਸਾਡੀ ਆਖਰੀ ਉਮੀਦ ਆ ਲੈ ਆਖਰੀ ਉਮੀਦ ਤੋਂ ਕੀ ਮਤਲਬ ਹੈ ਤੇਰਾ ਮਤਲਬ ਇਹ ਕਿ ਹੁਣ ਤੱਕ ਜਿੰਨੇ ਵੀ ਮੈਂ ਅੰਬਰ ਨੂੰ ਰਿਸ਼ਤੇ ਕਰਾਉਣ ਦੀ ਕੋਸ਼ਿਸ਼ ਕੀਤੀ ਆ ਉਹਨਾਂ ਸਾਰਿਆਂ ਨੇ ਅੰਬਰ ਨੂੰ ਰਿਜੈਕਟ ਕੀਤਾ ਕਿਉਂਕਿ ਅੰਬਰ ਤੇਰਾ ਸਿੰਗਰ ਆ ਪਰ ਤੂੰ ਫਿਕਰ ਨਾ ਕਰ ਇਹ ਤਾਰੀ ਵਿਚੋਲਾ ਇਸ ਵਾਰੀ ਸਾਰੀ ਸੈਟਿੰਗ ਬਿਠਾ ਕੇ ਆਇਆ ਤੂੰ ਬਸ ਅੰਬਰ ਨੂੰ ਸਮਝਾ ਲਵੀ ਤੇ ਰੱਬ ਅੱਗੇ ਅਰਦਾਸ ਕਰੀਏ ਕਿ ਇਹ ਗੱਲ ਸਿਰੇ ਲੱਗ ਜਾਵੇ ਐਤਕੀ ਤੂੰ ਜਿਵੇਂ ਕਹੇਗਾ ਆਪਾਂ ਉਵੇਂ ਕਰਾਂਗੇ ਤੇ ਨਾਲੇ ਮਜਾਲ ਹੈ ਜੇ ਨਾ ਕਰਦੇ ਇਸ ਰਿਸ਼ਤੇ ਤੋਂ ਬਸ ਬਸ ਫਿਰ ਠੀਕ ਆ ਨਾਲੇ ਗੱਲ ਸੁਣ ਹਰਿੰਦਰ ਕੁਰੇ ਕੁੜੀ ਦਾ ਪਿਓ ਬਾਹਰੋਂ ਕਨੇਡਾ ਚੋਂ ਆਇਆ ਤੇ ਉਹਦੀ ਪੰਜਾਬੀ ਵੀ ਠੀਕ ਠਾਕ ਹੀ ਆ ਤੇ ਨਾਲੇ ਉਹਨੂੰ ਇੱਥੇ ਦਾ ਪਾਲਾ ਪਤਾ ਵੀ ਨਹੀਂ ਉਹਨੇ ਆਪਣੀਆਂ ਗੱਲਾਂ 'ਚ ਛੇਤੀ ਆ ਜਾਣਾ ਤੂੰ ਬਸ ਹੁਣ ਰਿਸ਼ਤਾ ਇਹ ਪੱਕਾ ਹੀ ਸਮਝ ਤੂੰ ਕੀ ਬੇਬੇ ਨੂੰ ਸਿਰੇ ਸਿਰੇ ਪੱਟੀਆਂ ਬਣਾਉਣ ਲੱਗਾ ਹੈ ਓ ਬੇਬੇ ਅੱਜ ਤੱਕ ਇਸ ਬੰਦੇ ਨੇ ਜਿੰਨੇ ਵੀ ਰਿਸ਼ਤੇ ਕਰਾਏ ਨਾ ਸਾਰੇ ਝੂਠ ਦੇ ਸਿਰ ਤੇ ਕਰਾਏ ਆ ਉਹਨਾਂ 'ਚੋਂ ਇੱਕ ਵੀ ਬੰਦਾ ਸੁਖੀ ਨਹੀਂ ਹੈਗਾ ਵੇਖ ਲਾ ਹਰਿੰਦਰ ਕਿਵੇਂ ਬੋਲਦਾ ਮੈਂ ਇਹ ਸਭ ਕੁਝ ਤੇਰੇ ਕਰਕੇ ਕੀਤਾ ਨਹੀਂ ਤਾਂ ਮੈਂ ਤਾਂ ਇੱਥੇ ਆਵਾਂ ਵੀ ਨਾ ਓਏ ਚੁੱਪ ਕਰ ਤੂੰ ਬਹੁਤਾ ਨਾ ਬੋਲ ਚੰਗਾ ਮੈਂ ਚੱਲਦਾ ਜਿਵੇਂ ਮੈਂ ਤੈਨੂੰ ਸਮਝਾਇਆ ਉਵੇਂ ਸਮਝਾ ਲਈ ਸਪਤੰਤਰ ਨੂੰ ਕਿੱਥੇ ਚੱਲਿਆ ਤੂੰ ਬਹਿ ਜਾ ਓ ਬੇਬੇ ਇਹ ਤਾਂ ਹੈਗਾ ਠੱਗ ਇਹ ਤਾਂ ਭੱਜਦਾ ਫਿਰਦਾ ਆਪਣੇ ਨੰਬਰ ਬਣਾਉਣ ਦੇ ਚੱਕਰ 'ਚ ਤੂੰ ਹੈਗੀ ਹੈ ਮੇਰੀ ਭੋਲੀ ਬੇਬੇ ਤੈਨੂੰ ਇਹ ਲਾ ਲੈਂਦਾ ਗੱਲਾਂ 'ਚ ਤੂੰ ਇਸ ਠੱਗ ਦੀਆਂ ਗੱਲਾਂ 'ਚ ਨਾ ਬੇਬੇ ਇਹ ਤਾਂ ਫਿਰਦਾ ਕਮੀਸ਼ਨਾਂ ਦੇ ਚੱਕਰਾਂ 'ਚ ਨਾਲੇ ਭੁੱਲ ਗਈ ਅੱਜ ਤੱਕ ਇਹ ਬੰਦਾ ਸਾਨੂੰ ਜਿੱਥੇ ਵੀ ਲੈ ਕੇ ਗਿਆ ਨਾ ਸਾਡੀ ਕੁੱਤੇ ਖਾਣੀ ਹੋਈ ਹੈ ਬੇਬੇ ਇਹਦਾ ਤਾਂ ਕੁਛ ਜਾਂਦਾ ਨਹੀਂ ਬੇਇੱਜ਼ਤੀ ਤਾਂ ਸਾਡੀ ਹੁੰਦੀ ਹੈ ਨਾ ਬੇਬੇ ਯਾਦ ਕਰ ਬੇਬੇ ਯਾਦ ਕਰ ਤਾਰੀ ਵਿਚੋਲੇ ਦੀਆਂ ਤਾਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਲਓ ਭਾਈ ਸਾਹਿਬ ਆਹ ਬੈਠਾ ਮੁੰਡਾ ਸਾਡਾ ਦੰਦ ਦੁੰਦ ਵੀ ਪੂਰੇ ਆ ਸਨੇ ਅਕਲ ਜਾੜ ਨਾਲੇ ਵੇਖ ਲਓ ਕੋਈ ਚੱਬਾ ਵੀ ਨਹੀਂ ਭਰਦਾ ਜੇ ਕੋਈ ਗੱਲਬਾਤ ਕਰਨੀ ਆ ਤਾਂ ਤੁਸੀਂ ਕਰ ਸਕਦੇ ਹੋ ਅੱਛਾ ਬੇਟਾ ਜੀ ਹਾਂਜੀ ਬਾਕੀ ਤਾਂ ਸਭ ਪਤਾ ਸਾਨੂੰ ਤੁਹਾਡੇ ਬਾਰੇ ਪਰ ਆਪਣੇ ਕੁਝ ਕੰਮ ਕਾਰ ਬਾਰੇ ਦੱਸੋ ਭਾਈ ਸਾਹਿਬ ਜੀ ਸਿੰਗਰ ਹੈ ਸਾਡਾ ਮੁੰਡਾ ਅੱਛਾ ਜੀ ਬੇਟਾ ਜੀ ਫਿਰ ਕਿਹੜੀ ਕੈਸਟ ਆਈ ਹੈ ਮਾਰਕੀਟ 'ਚ ਲੱਗਦੇ ਹੱਥ ਉਹਦੇ ਦੋ ਬੋਲ ਸੁਣਾ ਵੀ ਦਿਓ ਟੇਪ ਤਾਂ ਕੋਈ ਨਹੀਂ ਆਈ ਜੀ ਪਰ ਗਾਣੇ ਦੇ ਬੋਲ ਦੋ ਕਿਉਂ ਮੈਂ ਚਾਰ ਸੁਣਾ ਦਿੰਦਾ ਜੀ ਪਰ ਮਾੜਾ ਜਿਹਾ ਗਲਾ ਸੈੱਟ ਕਰ ਲਾ ਇੱਕ ਮਿੰਟ ਜੀ ਤੇਰੇ ਦੰਦੇ ਫਸ ਜਾਂਦੇ ਆ ਕੀ ਆ ਯਾਰ ਬਾਪੂ ਇਹਦਾ ਕੋਈ ਸੌਂਗ ਤਾਂ ਕਦੇ ਦੇਖਿਆ ਨੀ ਐਵੇਂ ਹੋਣਾ ਲੰਡੂ ਜਿਹਾ ਸਿੰਗਰ ਚਾਚੇ ਵਰਗਾ ਉਹ ਲਾ ਕੇ ਵੇਖ ਜੋਰ ਮਾੜਾ ਮੋਟਾ ਯਾਰ ਕੀ ਪਥਾੜਿਆ ਫੜਿਆ ਕੋਈ ਸੁਰ ਬਾਹਰ ਨਿਕਲ ਆਵੇ ਭੈਣ ਜੀ ਟੈਲੈਂਟ ਤਾਂ ਤੁਹਾਡੇ ਮੁੰਡੇ ਵਿੱਚ ਬਹੁਤ ਆ ਪਰ ਸਿੰਗਰ ਭੁੱਖੇ ਮਰਦੇ ਦੇਖੇ ਆ ਚੰਗਾ ਜੀ ਹਾਂਜੀ ਭਾਈ ਸਾਹਿਬ ਜੀ ਹਾਂ ਸਾਡਾ ਮੁੰਡਾ ਟੀਟਣੇ ਟੁੱਟਣੇ ਤਾਂ ਮਾਰਦਾ ਨਹੀਂ ਵੈਸੇ ਤੁਸੀਂ ਚੈੱਕ ਕਰਨਾ ਤਾਂ ਕਰ ਸਕਦੇ ਹੋ ਟੀਟਣਾ ਤਾਂ ਭਾਜੀ ਅਸੀਂ ਕਿਹੜਾ ਤਾਂ ਪੱਠੇ ਢਵਾਉਣੇ ਆ ਬਾਕੀ ਤਾਂ ਠੀਕ ਹੈ ਭੈਣ ਜੀ ਮੁੰਡਾ ਥੋੜ੍ਹਾ ਸਿਆਣਾ ਲੱਗਦਾ ਕਿਉਂ ਕਾਕਾ ਜੀ ਮੈਂ ਠੀਕ ਕਿਹਾ ਭੈਣ ਜੀ ਤੁਹਾਡਾ ਮੁੰਡਾ ਸਾਡੇ ਪਸੰਦ ਹੈ ਜੀ ਖੜ ਜਾ ਤੂੰ ਕੰਮ ਕਾਰ ਪੁੱਛ ਲਓ ਉਹ ਹਾਂ ਕੰਮ ਕਾਜ ਕੀ ਕਰਦਾ ਮੁੰਡਾ ਮੁੰਡਾ ਕਲਾਕਾਰ ਆ ਜੀ ਗਾਉਂਦਾ ਬੇਬੇ ਓ ਬੇਬੇ ਓ ਬੇਬੇ ਓ ਕਿੱਥੇ ਗਵਾਚ ਗਈ
ਉਹ ਬੇਬੇ ਪੰਜਾਬ 'ਚ ਨਾ ਜਦ ਤੱਕ ਸਿੰਗਰ ਦੇ ਚਾਰ ਪੰਜ ਗਾਣੇ ਹਿੱਟ ਨਾ ਹੋ ਜਾਣ ਉਹਨੂੰ ਕੋਈ ਨਹੀਂ ਪੁੱਛਦਾ ਅਤੇ ਤੇਰਾ ਪੁੱਤ ਇੰਨਾ ਮਜਬੂਰ ਆ ਕਿ ਆਪਣਾ ਗਾਣਾ ਤੱਕ ਨਹੀਂ ਕੱਢ ਸਕਦਾ ਐਡੀ ਕੀ ਗੱਲ ਹੈ ਪੁੱਤ ਤੂੰ ਜ਼ਮੀਨ ਗਹਿਣੇ ਧਰ ਦੇ ਅਤੇ ਤੇਰਾ ਗਾਣਾ ਹੋ ਜੂ ਜਾਂ ਤੂੰ ਕੰਮ ਧੰਦਾ ਬਦਲ ਲੈ ਕੋਈ ਚੱਜ ਦਾ ਕੰਮ ਲੱਭ ਲੈ ਹੋਰ ਉਹ ਬੇਬੇ ਆਪਾਂ ਜ਼ਮੀਨ ਗੱਲ ਹੀ ਗਹਿਣੇ ਪਾਣੀ ਆਪਣੀ ਖਾਨਦਾਨੀ ਜ਼ਮੀਨ ਆ ਜ਼ਮੀਨ ਗਹਿਣੇ ਪਾ ਕੇ ਥੋੜ੍ਹਾ ਗਾਣਾ ਕਰਨਾ ਆਪਾਂ ਨਾਲੇ ਟੈਲੈਂਟ ਨਾਮ ਦੀ ਕੋਈ ਚੀਜ਼ ਹੁੰਦੀ ਹੈ ਬੇਬੇ ਆਪਣੇ ਪੁੱਤ ਅੰਬਰ 'ਤੇ ਭਰੋਸਾ ਰੱਖ ਬੇਬੇ ਨਾਲੇ ਤੈਨੂੰ ਤਾਂ ਪਤਾ ਹੀ ਹੈ ਕਿ ਤੇਰੇ ਪੁੱਤ 'ਚ ਬਹੁਤ ਟੈਲੈਂਟ ਹੈ ਟੈਲੈਂਟ ਦੇ ਦਮ 'ਤੇ ਕਰਾਂਗੇ ਜੋ ਕਰਨਾ ਨਾਲੇ ਬੰਦੇ ਦੇ ਤਾਰੇ ਵੀ ਤਾਂ ਹੁੰਦੇ ਆ ਨਾ ਲੈ ਤਾਰਿਆਂ ਦਾ ਕੀ ਆ ਰਾਤ ਨੂੰ ਛੱਤ 'ਤੇ ਪਾ ਦਿਆ ਕਰ ਵੇਖੀ ਜਾਇਆ ਕਰੂ ਰਾਤ ਨੂੰ ਤਾਰੇ ਆ ਸਹੀ ਗੱਲ ਹੈ ਅਤੇ ਨਾਲੇ ਜਿੰਨਾ ਚਿਰ ਉਸ ਕੰਜਰ ਜੁਗਨੂ ਦਾ ਖਹਿੜਾ ਨਹੀਂ ਛੱਡ ਦਿੰਦਾ ਉਹਨੇ ਕੁਛ ਸਵਰਨ ਨਹੀਂ ਦੇਣਾ ਤੇਰਾ ਲੈ ਬੇਬੇ ਹੁਣ ਆਹੀ ਗੱਲ ਹੋਈ ਹੁਣ ਤੂੰ ਮੇਰੇ ਕੰਮ ਦੇ ਮਗਰ ਪੈ ਜਾ ਚੱਲ ਠੀਕ ਹੈ ਬੇਬੇ ਜੇ ਤੂੰ ਕਹਿੰਦੀ ਹੈ ਨਾ ਮੈਂ ਹੁਣੇ ਜੁਗਨੂ ਤੋਂ ਕੰਮ ਛੱਡ ਦਿੰਦਾ ਪਰ ਮੇਰੀ ਇੱਕ ਗੱਲ ਸੁਣ ਲਓ ਮੈਂ ਹੁਣ ਦੁਬਾਰਾ ਕੋਈ ਰਿਸ਼ਤਾ ਦੇਖਣ ਨਹੀਂ ਜਾਣਾ ਅਤੇ ਨਾ ਹੀ ਮੈਂ ਆਪਣੀ ਦੁਬਾਰਾ ਬੇਇੱਜ਼ਤੀ ਕਰਾਉਣੀ ਹੈ ਨਾਲੇ ਤੂੰ ਗੱਲ ਸੁਣੋ ਚੱਲ ਤੁਰਦਾ ਆਪਣੇ ਘਰ ਨੂੰ ਬੇਬੇ ਉਹ ਆ ਗਿਆ ਤੇਰਾ ਅੰਬਰ ਉਹ ਤੇਰਾ ਭਲਾ ਹੋਏ ਉਹ ਕੀ ਹੋਇਆ ਬੇਬੇ ਨੂੰ ਉਹ ਕੀ ਹੋ ਗਿਆ ਓਏ ਹੋਇਆ ਕੀ ਬੇਬੇ ਨੂੰ ਉਹ ਤੂੰ ਤਾਂ ਨਹੀਂ ਕੁਛ ਕਹਿਤਾ ਉਹ ਲੈ ਨਾ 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 ਮੈਂ ਕੀ ਕਹਿਤਾ ਬੇਬੇ ਉਹ ਬੇਬੇ ਕੀ ਹੋਇਆ ਉਹ ਬੇਬੇ ਰੋਈ ਕਿਉਂ ਜਾਨੀ ਆ ਰੋਵਾਂ ਨਾ ਤੇ ਹੋਰ ਕੀ ਕਰਾਂ ਸਾਰਾ ਮਹੱਲਾ ਮੈਨੂੰ ਤਾਨੇ ਮਾਰਦਾ ਤੇਰੇ ਨਾਲ ਦਿਆਂ ਦੇ ਤਾਂ ਨਿਆਣੇ ਵੀ ਹੋ ਗਏ ਤੇ ਤੂੰ ਅਜੇ ਕੁਆਰਾ ਹੀ ਬੈਠਾ ਲੱਗਦਾ ਇਸ ਬੁੱਢੀ ਨੇ ਤਾਂ ਸਾਰੀ ਉਮਰ ਪੋਤਿਆਂ ਦਾ ਮੂੰਹ ਨਹੀਂ ਦੇਖਣਾ ਤੇ ਐ ਮਰ ਜਾ ਓਹੋ ਬੇਬੇ ਕਿਹੜੀਆਂ ਗੱਲਾਂ 'ਚ ਪੈ ਗਈ ਤੂੰ ਹੈ ਹਾਏ ਤਾਂ ਤੂੰ ਅੰਬਰ ਬਾਈ ਦੇ ਜਵਾਕਾਂ ਦੇ ਲੰਗੋਟ ਸਿਉਣੇ ਆ ਤੂੰ ਬੜਾ ਫਿਰ ਇਹਨੂੰ ਕਹਿ ਨਾ ਕਿ ਵਿਆਹ ਵਾਸਤੇ ਹਾਂ ਕਰ ਦੇ ਜੇ ਆਪਣੀ ਬੁੱਢੀ ਮਾਂ ਨੂੰ ਕੁਛ ਦੇਖਣਾ ਚਾਹੁੰਦਾ ਤੇ ਨਾਲੇ ਉਸ ਕੰਜਰ ਜੁਗਨੂ ਦਾ ਖਹਿੜਾ ਛੱਡ ਦੇ ਮਾਮੇ ਦੇ ਨਾਲ ਵੈਲਡਿੰਗ ਦਾ ਕੰਮ ਕਰਾ ਦਿੰਨਾ ਹੈ ਨਾ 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 ਉਹ ਨਹੀਂ ਬੇਬੇ ਤੂੰ ਟੈਨਸ਼ਨ ਨਾ ਲੈ ਮੈਂ ਇਹਦੇ ਵਾਸਤੇ ਕੰਮ ਲੱਭ ਰੱਖਿਆ ਕੱਲ ਨੂੰ ਨਾਲ ਹੀ ਲੈ ਕੇ ਜਾਉ ਓਏ ਤੂੰ ਆਪਣਾ ਕੰਮ ਨਾ ਆਪਣੇ ਕੋਲ ਹੀ ਰੱਖ ਬੇਬੇ ਬਣੂਗਾ ਤਾਂ ਮੈਂ ਸਿੰਗਰ ਹੀ ਮੇਰੇ ਪਿਓ ਦਾ ਇੱਕੋ ਇੱਕ ਸੁਪਨਾ ਸੀ ਕਿ ਉਹਦਾ ਪੁੱਤ ਸਿੰਗਰ ਬਣੇ ਬੇਬੇ ਤੂੰ ਕਿਵੇਂ ਭੁੱਲ ਗਈ ਕਿ ਬਾਪੂ ਮੈਨੂੰ ਛੋਟੇ ਹੁੰਦੇ ਤੋਂ ਕਹਿੰਦਾ ਸੀ ਕਿ ਮੇਰਾ ਅੰਬਰ ਪੁੱਤ ਇੱਕ ਦਿਨ ਵੱਡਾ ਸਿੰਗਰ ਬਣੂ ਬੇਬੇ ਤੂੰ ਭਾਵੇਂ ਬਾਪੂ ਦੀਆਂ ਗੱਲਾਂ ਭੁੱਲ ਗਈ ਪਰ ਮੈਂ ਨਹੀਂ ਭੁੱਲਿਆ ਤੇ ਰਹੀ ਗੱਲ ਜੁਗਨੂ ਤੋਂ ਕੰਮ ਛੱਡਣ ਦੀ ਮੈਂ ਅੱਜ ਹੀ ਕੰਮ ਛੱਡ ਦਿੰਦਾ ਪਰ ਮੇਰੀ ਇੱਕ ਗੱਲ ਸੁਣ ਲਓ ਸਾਰੇ ਜਣੇ ਜੇ ਮੇਰਾ ਉੱਥੇ ਜਾਣ ਤੋਂ ਬਾਅਦ ਉਹਨਾਂ ਨੇ ਸਿੰਗਰ ਦਾ ਸੁਣ ਕੇ ਰਿਸ਼ਤੇ ਲਈ ਮਨਾ ਕੀਤਾ ਨਾ ਵਿਚੋਲਿਆ ਮੈਂ ਮੁੜ ਕੇ ਕੋਈ ਰਿਸ਼ਤਾ ਦੇਖਣ ਨਹੀਂ ਜਾਣਾ ਫਿਰ ਉਹ ਆਪਾਂ ਐਤਕੀ ਕੁੜੀ ਵਾਲਿਆਂ ਨੂੰ ਦੱਸਣਾ ਹੀ ਨਹੀਂ ਕਿ ਮੁੰਡਾ ਸਿੰਗਰ ਹੈ ਫਿਰ ਕੀ ਦੱਸਣਾ ਹੈ ਕਿ ਮੁੰਡਾ ਕਰਦਾ ਕੀ ਹੈ ਐਤਕੀ ਆਪਾਂ ਕਵਾਂਗੇ ਕਿ ਮੁੰਡਾ ਫੌਜ 'ਚ ਹੈ ਫੌਜੀ ਹੈ ਆਈ ਸਮਝ ਵਿਚੋਲੇ ਨੇ ਸਾਰਾ ਕੰਮ ਸੈੱਟ ਕਰ ਰੱਖਿਆ ਤੇ ਮੁੰਡਾ ਛੁੱਟੀ ਆਇਆ ਕਿਉਂ ਮੰਨ ਗਿਆ ਨਾ ਮੇਰੀ ਸਕੀਮ ਨੂੰ ਐਵੇਂ ਨਹੀਂ ਵਿਚੋਲਾ ਵਿਚੋਲਾ ਹੁੰਦੀ ਉਹ ਵੱਡਿਆ ਸਕੀਮੀਆਂ ਆਪਣੀਆਂ ਸਕੀਮਾਂ ਨਾ ਆਪਣੇ ਕੋਲ ਰੱਖ ਤੂੰ ਵੀ ਕਮਾਲ ਕਰਦੀ ਆ ਬੇਬੇ ਇਹਨੇ ਤੈਨੂੰ ਝੂਠ ਬੋਲਣ ਨੂੰ ਕਿਹਾ ਤੇ ਤੂੰ ਵੀ ਮੰਨ ਗਈ ਉਹ ਬੇਬੇ ਇਹਨੂੰ ਤਾਂ ਮਿਲਣੀ ਹੈ ਕਮਿਸ਼ਨ ਤੇ ਸਾਡੇ ਪੱਲੇ ਪਾ ਰਿਹਾ ਝੂਠ ਉਹ ਨਾਲੇ ਮੇਰੀ ਗੱਲ ਸੁਣੋ ਉਹ ਬੇਬੇ ਜਿਹੜੀਆਂ ਫੌਜੀ ਵਾਲੀ ਟੀ ਸ਼ਰਟਾਂ ਪਾ ਕੇ ਨਾ ਕੋਈ ਫੌਜੀ ਨਹੀਂ ਬਣ ਜਾਂਦਾ ਉਹ ਬਾਬੂ ਯਾਰ ਤੂੰ ਹੀ ਦੱਸ ਮੈਂ ਕਿਹੜੇ ਪਾਸੇ ਫੌਜੀ ਲੱਗਦਾ ਯਾਰ ਯਾਰ ਓਹੋ ਕਿਉਂ ਟੈਨਸ਼ਨ ਲਈ ਨਾ ਤੂੰ ਫੌਜੀ ਮੈਂ ਬਣਾਉਂ ਤੈਨੂੰ ਸਾਰੇ ਮਹੱਲੇ ਵਾਲੇ ਤੈਨੂੰ ਫੌਜੀ ਫੌਜੀ ਜਾਣੀ ਮੈਂ ਗਰੰਟੀ ਕਰਦਾ ਅੱਛਾ ਆਹੋ ਵਾਹ ਉਹ ਤੇਰੇ ਤੇ ਜੇ ਕੱਲ੍ਹ ਨੂੰ ਕੁੜੀ ਵੱਲ ਨੂੰ ਪਤਾ ਲੱਗ ਗਿਆ ਫਿਰ ਉਹ ਹੁਣ ਬੇਬੇ ਇਹ ਨਾ ਕਹੀਂ ਕਿ ਪੁੱਤ ਸ਼ੁਰਲੀ ਵਾਲੇ ਬਾਬੇ ਕੋ ਪੁੱਛ ਕੇ ਆਈ ਆ ਹਾਂ ਮੈਨੂੰ ਸ਼ੁਰਲੀ ਵਾਲੇ ਬਾਬਾ ਜੀ ਨੇ ਤਾਂ ਕਿਹਾ ਸੀ ਤੇ ਨਾਲੇ ਉਹਨਾਂ ਦਾ ਕਿਹਾ ਕੋਈ ਵੀ ਸ਼ਬਦ ਗਲਤ ਨਹੀਂ ਹੁੰਦਾ ਉਹਨਾਂ ਨੇ ਕਿਹਾ ਸੀ ਵਿਆਹ ਤੋਂ ਬਾਅਦ ਤੁਹਾਡੇ ਮੁੰਡੇ ਦੇ ਦਿਨ ਬਦਲ ਜਾਣਗੇ ਤਰੱਕੀਆਂ ਕਰੋ ਤੁਹਾਡਾ ਮੁੰਡਾ ਤਰੱਕੀਆਂ ਮਾਤਾ ਮੈਂ ਤੈਨੂੰ ਕੋਈ ਗੱਲ ਕਹਾਂ ਵਿਆਹ ਤੋਂ ਬਾਅਦ ਬੰਦਾ ਕੋਈ ਹੱਸਦਾ ਦੇਖੇ ਨਹੀਂ ਕੋਈ ਖੁਸ਼ ਰਹਿੰਦੀ ਹੀ ਨਹੀਂ ਓਏ ਤੂੰ ਰਹਿਣ ਦੇ ਬੇਬੇ ਜੇ ਕੱਲ ਨੂੰ ਕੁੜੀ ਵਾਲ ਨੂੰ ਪਤਾ ਲੱਗ ਗਿਆ ਤੇ ਦਿਨ ਨਾ ਬਦਲੇ ਫੇਰ ਉਹ ਫੇਰ ਕਹਿ ਦਾਂਗੇ ਕਿ ਇਹ ਮੁੰਡਾ ਹੁਣ ਆਪਣੀ ਮਾਂ ਦੀ ਸੇਵਾ ਕਰਨਾ ਚਾਹੁੰਦਾ ਸੀ ਇਸੇ ਕਰਕੇ ਨੌਕਰੀ ਛੱਡ ਦਿੱਤੀ ਤੇ ਫੌਜ ਵਿੱਚ ਰਹਿ ਕੇ ਇਹ ਹੋ ਨਹੀਂ ਸੀ ਸਕਦਾ
ਹੁਣ ਦੇਸ਼ ਦੇ ਨਾਲ ਨਾਲ ਮਾਂ ਦੀ ਸੇਵਾ ਵੀ ਤਾਂ ਜ਼ਰੂਰੀ ਹੈ ਹੈ ਨਾਲੇ ਤੇਰੀ ਇੰਨੀ ਜ਼ਮੀਨ ਹੈ ਤੈਨੂੰ ਨੌਕਰੀ ਦੀ ਕੀ ਲੋੜ ਹੈ ਜਾਂ ਉਹਨੂੰ ਕਿਸੇ ਚੀਜ਼ ਦੀ ਥੋੜ ਹੈ ਸਹੀ ਹੈ ਬੇ ਵਾਹ ਬੇਬੇ ਵਾਹ ਤੂੰ ਤਾਂ ਉਸ ਛੁੱਲੀ ਵਾਲੇ ਬਾਬੇ ਤੋਂ ਵੀ ਉੱਤੇ ਦੀ ਗੁਰੂ ਨਿਕਲੀ ਕਮਾਲ ਹੈ ਤੁਹਾਡੇ ਸਾਰਿਆਂ ਦੀ ਵੇ ਬੱਬੂ ਕਹਦੇ ਨੂੰ ਕੀ ਹੁਣੇ ਜਾਂ ਤਾਂ ਹਾਂ ਕਰ ਦੇ ਜਾਂ ਸਾਫ ਸਾਫ ਕਹਿ ਦੇ ਕਿ ਆਪਣੀ ਮਾਂ ਨੂੰ ਖੁਸ਼ ਨਹੀਂ ਦੇਣਾ ਚਾਹੁੰਦਾ ਠੀਕ ਹੈ ਬੇਬੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਠੀਕ ਲੱਗੇ ਉਵੇਂ ਕਰ ਲਓ ਮੈਂ ਤਿਆਰ ਹਾਂ ਗੱਲ ਸੁਣੋ ਇਹ ਵਿਚੋਲਿਆ ਜਿਹੜੀਆਂ ਛਾਪਾਂ ਮਗਰ ਤੂੰ ਫਿਰਦਾ ਨਾ ਸਭ ਪਤਾ ਜੇ ਕਿਤੇ ਕੱਲ੍ਹ ਨੂੰ ਚਤਰੋਲ ਪਈ ਨਾ ਤਾਂ ਮੋਹਰੇ ਤੈਨੂੰ ਕਰੂੰ ਫਿਰ ਭਾਲਦਾ ਰਹੀ ਛਾਪਾਂ ਚੱਲ ਠੀਕ ਆ ਫਿਰ ਚੱਲ ਓਏ ਤੂੰ ਆਪਣਾ ਕੰਮ ਕਰ ਇੱਕ ਮਿੰਟ ਰੁਕੀ ਮਾੜਾ ਬਾਈ ਮਾੜਾ ਸਮਾਈ ਲੈ ਕੇ ਫੇਸ 'ਤੇ ਹਾਂ ਹੁਣ ਬਣੀਆ ਨਾ ਗੱਲ ਦੇਖ ਬਾਈ ਲੱਗਦਾ ਨਾ ਫੌਜੀ ਜਵਾ ਉਹ ਬੱਬੂ ਯਾਰ ਆਹ ਤਾਂ ਠੀਕ ਹੈ ਪਰ ਇੱਕ ਗੱਲ ਦੱਸ ਆਹ ਪੱਗ ਬਣ ਕੇ ਕਿਹੜਾ ਮੈਂ ਫੌਜੀ ਬਣ ਜਾਣਾ ਯਾਰ ਬਾਈ ਕਮਾਲ ਕਰੀ ਜਾਂਦਾ ਆਪਣੇ ਇੰਡੀਅਨ ਆਰਮੀ ਦੇ ਵਿੱਚ 70% ਸਿੱਖ ਭਾਈ ਰਹਿੰਦੇ ਨੇ ਗੱਲ ਤਾਂ ਤੇਰੀ ਸੱਚੀ ਆ ਪਰ ਤੈਨੂੰ ਪੱਕਾ ਯਕੀਨ ਹੈ ਕਿ ਮੈਂ ਫੌਜੀ ਲੱਗਦਾ ਯਾਰ ਬਾਈ ਕਮਾਲ ਕਰੀ ਨਾ ਯਾਰ ਤੈਨੂੰ ਯਾਰ ਹਜੇ ਵੀ ਮੇਰੇ 'ਤੇ ਯਕੀਨ ਨਹੀਂ ਹੈਗਾ ਤੂੰ ਐਂ ਕਰ ਵੀ ਤੈਨੂੰ ਮੇਰੇ 'ਤੇ ਯਕੀਨ ਆ ਨਾ ਬਾਹਰ ਕਿਹੜਾ ਕੱਢ ਕੇ ਫਿਰ ਆ ਕੇ ਮੇਰੇ ਨਾਲ ਗੱਲ ਅੱਛਾ ਠੀਕ ਹੈ ਜਾ ਜਾ ਭਰਾ ਮੇਰੇ ਬਾਹਰ ਜਾ ਤੂੰ ਫੌਜੀ ਬੱਬੂ ਵੀ ਕਮਾਲ ਕਰਦਾ ਆ ਪਾਰਕ ਦੇ ਵਿੱਚ ਤਾਂ ਮੈਨੂੰ ਇੱਦਾਂ ਭੇਜਤਾ ਜਿਵੇਂ ਫੌਜੀਆਂ ਦੀ ਭਰਤੀ ਚੱਲਦੀ ਹੋਵੇ ਕਿੱਥੇ ਫਸ ਗਿਆ ਅੰਬਰ ਯਾਰ ਸਭ ਵਿਚੋਲੇ ਦਾ ਕੀਤਾ ਕਿਤੇ ਫੌਜੀ ਬਣਾ ਕੇ ਮੈਨੂੰ ਫਸਾ ਹੀ ਨਾ ਦੇਵੇ ਚੁੱਪ ਚਾਪ ਕੁੜੀ ਸਾਡੇ ਹਵਾਲੇ ਕਰ ਦੇ ਲੱਗਦਾ ਤੁਹਾਨੂੰ ਜ਼ਿਆਦਾ ਅਚਵੀ ਚੜੀ ਆ ਖੜ੍ਹ ਦਿਓ ਥੋੜ੍ਹੀ ਦੇਰ ਅਚਵੀ ਤਾਂ ਮੈਨੂੰ ਤੇਰੇ ਜ਼ਿਆਦਾ ਲੱਗਦੀ ਆ ਲੱਗਦਾ ਕੱਢਣੀ ਪਊ ਡਰ ਗਏ ਤੁਸੀਂ ਤਾਂ ਪੂਰਾ ਫੌਜੀਆਂ ਵਾਲਾ ਕੰਮ ਕੀਤਾ ਤੁਹਾਨੂੰ ਕਿਦਾਂ ਪਤਾ ਲੱਗਾ ਜੀ ਕਿ ਮੈਂ ਫੌਜੀ ਹਾਂ ਬਸ ਇਹ ਸਭ ਕੁਛ ਦੇਖ ਕੇ ਓ ਅੱਛਾ ਕੋਈ ਗੱਲ ਹੀ ਨਹੀਂ ਜੀ ਲੱਗਦਾ ਸ਼ਹਿਰ 'ਚ ਨਵੇਂ ਆਏ ਹੋ ਪਹਿਲਾਂ ਦੇਖਿਆ ਨਹੀਂ ਕਦੀ ਚਲੋ ਮੈਂ ਤੁਹਾਨੂੰ ਛੱਡ ਦਿੰਦਾ ਆਜੋ ਥੈਂਕ ਯੂ ਲੱਗਦਾ ਵਾਕਈ ਫੌਜੀ ਲੱਗ ਰਿਹਾ ਓ ਜ਼ੋਰ ਦੀ ਮਾਰ
ਉਹ ਬੇਬੇ ਮੈਂ ਤਾਂ ਹਾਲੇ ਵੀ ਕਹਿੰਦਾ ਵਾਪਸ ਚੱਲਦੇ ਹਾਂ। ਤੂੰ ਘਬਰਾ ਨਾ ਅੰਬਰ, ਮੈਂ ਸਭ ਸਾਂਭ ਲੈਣਾ। ਬੱਬੂ ਆਇਆ ਕੋਈ? ਭਾਅ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤਾਂ ਠੀਕ ਆ, ਕਿੱਧਰ ਮੂੰਹ ਚੁੱਕਿਆ? ਕੂੜੇ ਵਾਲੇ ਤੇ ਕੂੜਾ ਕਦੋਂ ਦਾ ਲੈ ਗਏ? ਕੂੜੇ ਵਾਲੇ ਹੁਣ ਤੈਨੂੰ ਕੀ ਚਾਹੀਦਾ? ਪਾਸੇ ਆ, ਤੈਨੂੰ ਗੁਹਾ ਖਲਾਉਣ ਨੂੰ ਕਿਹਾ ਸੀ। ਕੋਈ ਨੀ ਕਾਕਾ, ਆਪਣੇ ਆ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ? ਸਭ ਠੀਕ ਠਾਕ ਆ ਜੀ। ਸਤਿ ਸ਼੍ਰੀ ਅਕਾਲ ਜੀ। ਢਿੱਲੋਂ ਸਾਹਿਬ, ਇਹ ਨੇ ਆਪਣੇ ਕਾਕੇ ਦੇ ਮਾਤਾ ਜੀ ਤੇ ਇਹ ਨੇ ਕਾਕੇ ਦੇ ਦੋਸਤ ਬੱਬੂ। ਸਤਿ ਸ਼੍ਰੀ ਅਕਾਲ ਜੀ। ਤੇ ਇਹ ਨੇ ਆਪਣੇ ਕਾਕਾ ਜੀ ਅੰਬਰਦੀਪ ਸਿੰਘ। ਸਤਿ ਸ਼੍ਰੀ ਅਕਾਲ। ਆ ਜੀ ਮੇਰਾ ਭਾਣਜਾ, ਫੌਜ ਕੰਮ ਕਰਦਾ, ਥੋੜ੍ਹਾ ਕੱਬੇ ਸਵਾਦ ਆਇਆ। ਆ ਜੀ ਮੇਰਾ ਭਤੀਜਾ ਤੇ ਉਹਦੀ ਘਰ ਵਾਲੀ ਤੇ ਉਹਨਾਂ ਦਾ ਬੱਚਾ ਤੇ ਉਹ ਮੇਰੀਆਂ ਭਾਣਜੀਆਂ। ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹੋਰ ਭੈਣ ਜੀ ਕਿੱਦਾਂ, ਠੀਕ ਠਾਕ? ਵਾਹਿਗੁਰੂ ਜੀ ਦੀ ਮਿਹਰ ਹੈ ਜੀ। ਭੈਣ ਜੀ ਮੇਰੀ ਚਾਹੀਦੀ ਆ। ਹੋਰ ਫੇ ਕਾਕਾ ਕਿਵੇਂ ਹੋ, ਦੇਸ਼ ਦੀ ਸੇਵਾ ਕਿੱਦਾਂ ਚੱਲ ਰਹੀ ਆ? ਦੇਸ਼ ਦੀ ਸੇਵਾ ਜੀ, ਬਸ ਜੀ ਦੇਸ਼ ਦੀ ਸੇਵਾ ਵੀ ਚੱਲ ਹੀ ਰਹੀ ਆ। ਕਿਉਂ ਵਿਚੋਲਾ ਜੀ, ਕਿਉਂ ਬੇਬੇ? ਵੈਸੇ ਭਾਵੇਂ ਬੋਰਡਰ 'ਤੇ ਹੋਈਏ, ਭਾਵੇਂ ਜਿੱਥੇ ਮਰਜ਼ੀ, ਦੇਸ਼ ਦੀ ਸੇਵਾ ਤਾਂ ਬਸ ਠੀਕ ਹੀ ਚੱਲ ਰਹੀ ਹੈ ਜੀ। ਪਰ ਅੱਜ ਕੱਲ੍ਹ ਮਾਤਾ ਜੀ ਸੇਵਾ ਕਰ ਰਹੇ ਜੀ, ਤਾਂ ਹੀ ਤਾਂ ਇੱਥੇ ਆਇਆ, ਸੋਚਿਆ ਕੁਝ ਦਿਨ ਬੇਬੇ ਦੀ ਸੇਵਾ ਕਰ ਲਈਏ। ਵੈਸੇ ਵੀ ਮੈਨੂੰ ਤਾਂ ਬੜਾ ਹੀ ਪਿਆਰ ਹੈ ਜੀ ਆਪਣੀ ਬੇਬੇ ਨਾਲ। ਉਹ ਪਤਾ ਕੀ ਗੱਲ ਹੈ ਜੀ, ਭਾਰਤ ਮਾਤਾ ਦੀ ਸੇਵਾ ਚੱਲ ਰਹੀ ਹੈ। ਸਾਡਾ ਮੁੰਡਾ ਫੌਜੀ ਹੈ ਜੀ, ਫੌਜੀ। ਅੱਛਾ, ਫੌਜ ਵਿੱਚ ਕੰਮ ਕਰਦਾ ਤੂੰ? ਹਾਂਜੀ। ਕਾਕਾ ਦੇਖਣ 'ਚ ਤੂੰ ਲੱਗਦਾ ਹੈ ਨਹੀਂ ਵੈਸੇ, ਪਰ ਤੂੰ ਕਹਿੰਦਾ ਫੌਜੀ ਹੈ ਤੂੰ। ਹਾਂਜੀ ਹਾਂਜੀ। ਕਿਹੜੀ ਪੋਸਟ 'ਤੇ ਆ? ਪੋਸਟ ਜੀ, ਕਿਹੜੀ ਪੋਸਟ? ਫੌਜੀ ਨੇ ਜੀ, ਫੌਜ 'ਚ ਡਿਊਟੀ ਕਰਦੇ ਨੇ। ਮੇਰਾ ਮਤਲਬ ਆ, ਡਿਊਟੀ ਕੀ ਕਰਦੇ ਹੋ ਫੌਜ ਵਿੱਚ? ਫੌਜੀ ਸਾਹਿਬ ਕੁਝ ਤੇ ਅਹੁਦਾ ਹੋਣਾ ਫੌਜ ਵਿੱਚ। ਅਹੁਦਾ? ਹਾਂਜੀ ਅਹੁਦਾ ਹੈਗਾ ਜੀ, ਕਿਉਂ ਨਹੀਂ ਅਹੁਦਾ ਹੈਗਾ। ਬਸ ਜੀ ਆਪਾਂ ਤਾਂ ਬਸ ਦੇਸ਼ ਦੀ ਸੇਵਾ ਕਰ ਰਹੇ ਹਾਂ, ਜਿਹੜਾ ਆਰਡਰ ਆਉਂਦਾ ਉਹ ਪੂਰਾ ਕਰ ਦਈਦਾ। ਹਾਂਜੀ ਬਸ, ਬਾਕੀ ਅਹੁਦੇ ਵੱਲ ਤਾਂ ਕਦੀ ਧਿਆਨ ਨਹੀਂ ਦਿੱਤਾ ਜੀ। ਛੋਟੇ, ਆਈਡੀ ਕਾਰਡ ਤੇ ਕੁਝ ਤੇ ਲਿਖਿਆ ਹੋਣਾ ਤੇਰੇ ਅਹੁਦੇ ਬਾਰੇ। ਆਈਡੀ ਲਿਖਿਆ ਹੋਣਾ? ਲਿਖਿਆ ਹੋਣਾ, ਲਿਖਿਆ ਹੋਣਾ ਜੀ, ਪਤਾ ਨਹੀਂ ਜੀ ਕੀ ਲਿਖਿਆ ਹੋਣਾ ਜੀ, ਆਪਾਂ ਕਦੀ ਵੇਖਿਆ ਹੀ ਨਹੀਂ। ਆਪਾਂ ਤਾਂ ਬਸ ਸੇਵਾ 'ਤੇ ਧਿਆਨ ਦੇਈਦਾ ਜੀ, ਜੋ ਕਹਿਤਾ ਉਹੀ ਡਿਊਟੀ ਕਰ ਲੈਂਦੀ ਹੈ ਜੀ। ਹਰਿੰਦਰ ਕੋਲੇ ਮਾਮਾ ਫੌਜੀ ਕਿਤੇ ਫਸਾ ਹੀ ਨਾ ਦੇਵੇ। ਕੰਮ ਹੋ ਗਿਆ ਲੱਗਦਾ। ਤੂੰ ਮੈਨੂੰ ਇੱਦਾਂ ਕਰ, ਮੈਨੂੰ ਆਪਣਾ ਆਈ ਡੀ ਕਾਰਡ ਦਿਖਾ, ਮੈਂ ਤੈਨੂੰ ਦੱਸਦਾ ਤੇਰਾ ਅਹੁਦਾ ਕੀ ਆ। ਆਈ ਕਾਰਡ ਜੀ? ਉਹ ਆਈ ਕਾਰਡ ਮੇਰਾ, ਉਹ ਵਿਚੋਲੇ ਆਈ ਕਾਰਡ ਮੇਰਾ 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 ਕਾਰਡ। ਓ ਪੁੱਤ, ਹੁਣ ਉਹ ਕਿੱਥੋਂ ਵਿਚਾਰਾ ਆਪਣੇ ਬਟੂਏ 'ਚੋਂ ਆਈ ਕਾਰਡ ਕੱਢ ਕੇ ਵਿਖਾਊ। ਅੰਬਰ, ਤੇਰਾ ਬਟੂਆ ਤਾਂ ਮੈਂ ਤੈਨੂੰ ਦੇਣਾ ਹੀ ਭੁੱਲ ਗਿਆ। ਉਹ ਜਦੋਂ ਤੂੰ ਤਿਆਰ ਹੁੰਦਾ ਸੀ ਉਦੋਂ ਤੇਰਾ ਬਟੂਆ ਤਾਂ ਮੈਂ ਮੰਜੇ 'ਤੇ ਹੀ ਰੱਖ ਕੇ ਭੁੱਲ ਗਿਆ। ਭੁੱਲ ਗਿਆ ਜੀ, ਬਟੂਆ ਹੀ ਭੁੱਲ ਗਿਆ ਜੀ। ਨਾਲੇ ਆਪਾਂ ਨੂੰ ਆਉਂਦੀ ਇੰਨੀ ਜਲਦੀ ਸੀ ਅਤੇ ਬਟੂਏ ਵੱਲ ਤਾਂ ਆਪਣਾ ਧਿਆਨ ਹੀ ਨਹੀਂ ਗਿਆ। ਕਾਕਾ ਜੀ, ਬਟੂਆ ਘਰੇ ਨਹੀਂ, ਇੱਥੇ ਭੁੱਲ ਜਾਣਾ ਸੀ। ਇੱਥੇ? ਉਹ ਪਿਆ ਕੁਰਸੀ ਦੇ ਥੱਲੇ। ਕੁਰਸੀ ਦੇ ਥੱਲੇ? ਕੁਰਸੀ ਥੱਲੇ ਮੇਰਾ ਬਟੂਆ ਇੱਥੇ? ਹਾਂ ਹਾਂ, ਤੇਰਾ ਹੀ ਆ। ਕਿਹੜੀ ਆਈ ਡੀ ਤੂੰ ਦਿਖਾ ਨਹੀਂ ਰਿਹਾ? ਵਾਪਸ ਲੈਣ ਆਉਣਾ ਪੈਣਾ ਸੀ, ਜੇ ਨਾ ਮੈਂ ਦੇਖਦਾ ਤੇ। ਲੈ ਦਿਖਾ ਮੈਨੂੰ। ਓਹ ਵੀਰ ਜੀ, ਤੁਸੀਂ ਵੀ ਨਾ ਹਰ ਥਾਂ ਤੇ ਆਪਣੀ ਫੌਜਦਾਰੀ ਸ਼ੁਰੂ ਕਰ ਲੈਂਦੇ ਹੋ। ਸਹੀ ਕਹਿ ਰਹੇ ਜੀ। ਉਹ ਫੌਜੀ ਸਾਹਿਬ, ਤੁਸੀਂ ਵੀ ਕਿੱਧਰ ਨੂੰ ਤੁਰ ਪਏ? ਤੁਹਾਨੂੰ ਤਾਂ ਪਤਾ ਢਿੱਲੋਂ ਸਾਹਿਬ, ਜਦੋਂ ਇੱਕ ਕੰਮ ਵਾਲੇ ਦੋ ਬੰਦੇ ਜੁੜ ਜਾਣ ਉਹ ਤਾਂ ਫਿਰ ਇਹੋ ਜਿਹੀ ਗੱਲਾਂ ਹੁੰਦੀਆਂ। ਵੀਰ ਜੀ, ਬੇਟਾ ਜੀ ਨਜ਼ਰ ਨਹੀਂ ਆ ਰਹੇ। ਭੈਣ ਜੀ ਹੁਣੀ ਬੁਲਾ ਲੈਂਦੇ ਆ। ਉਹ ਗੁਰਮਨ ਪੁੱਤਰ, ਮੈਨੂੰ ਲੈ ਆਓ।
ਆਖੀ ਜਾਏਗਾ ਇੰਨਾ ਵੀ ਨਾ ਵੇਖ ਕੁੜੀ ਨੂੰ ਹੋਰ ਨਾ ਭਾਜੀ ਜਾਵੇ ਜ਼ਿੰਦਗੀ 'ਚ ਪਹਿਲੀ ਵਾਰੀ ਤੂੰ ਕੋਈ ਚੱਜ ਦਾ ਕੰਮ ਕੀਤਾ ਸੰਗੀ ਜਾ ਸਿੱਧੇ ਹੋ ਕੇ ਬੈਠ ਵੀਰ ਜੀ ਸਾਨੂੰ ਕੁੜੀ ਪਸੰਦ ਹੈ ਕਿਉਂ ਅੰਬਰ ਪੁੱਤ ਹਾਂ ਬੇਬੇ ਤੁਸੀਂ ਵੱਡੇ ਹੋ ਜਿਵੇਂ ਤੁਹਾਨੂੰ ਠੀਕ ਲੱਗੇ ਲਓ ਜੀ ਸਾਡੇ ਕਾਕੇ ਨੇ ਤਾਂ ਕਰਤੀ ਹਾਂ ਬੇਟਾ ਜੀ ਜੇ ਤਾਂ ਤੁਸੀਂ ਇਕੱਲੇ ਹੋ ਕੇ ਕੋਈ ਗੱਲਬਾਤ ਕਰਨੀ ਆ ਕਰ ਵੀ ਸਕਦੇ ਹੋ ਨਹੀਂ ਜੇ ਤਾਂ ਜੇ ਫੌਜ ਦਾ ਕਿੱਸਾ ਕੋਈ ਸੁਣਾਉਣਾ ਆ ਉਹ ਵੀ ਸੁਣਾ ਸਕਦੇ ਹਾਂ ਬਾਕੀ ਭੈਣ ਜੀ ਫੌਜੀ ਸਾਹਿਬ ਸਾਨੂੰ ਤਾਂ ਪਸੰਦ ਨੇ ਕਿਉਂ ਜੀ ਢਿੱਲੋ ਸਾਹਿਬ ਫਿਰ ਆਪਾਂ ਇਸ ਰਿਸ਼ਤੇ ਨੂੰ ਪੱਕਾ ਸਮਝੀਏ ਵੀਰ ਜੀ ਇੱਕ ਵਾਰੀ ਕੁੜੀ ਨੂੰ ਤਾਂ ਪੁੱਛ ਲਈਏ ਕਿਉਂ ਮੇਹਰ ਬੇਟਾ ਤੁਸੀਂ ਖੁਸ਼ ਹੋ ਇਸ ਰਿਸ਼ਤੇ ਤੋਂ ਹਾਂਜੀ ਮੈਨੂੰ ਰਿਸ਼ਤਾ ਮਨਜ਼ੂਰ ਹੈ ਲਓ ਜੀ ਭੈਣ ਜੀ ਵਧਾਈਆਂ ਤੁਹਾਨੂੰ ਹੁਣ ਕਰੋ ਵਿਆਹ ਦੀਆਂ ਤਿਆਰੀਆਂ ਰਿਸ਼ਤਾ ਤਾਂ ਹੋ ਗਿਆ ਹੁਣ ਤੇਰਾ ਪੱਕਾ ਐਂ ਦੱਸ ਵੀ ਹੁਣ ਬੁਲਾਈਏ ਕਿਹਨੂੰ ਕਿਹਨੂੰ ਚੱਲ ਛੱਡ ਯਾਰ ਮਾਪੀ ਬੁਲਾ ਲੂੰ ਬਈ ਹੋਰ ਜਿਹਨੂੰ ਮਰਜ਼ੀ ਬੁਲਾ ਲਓ ਉਹਨੂੰ ਜੁਗਨੂੰ ਨੇ ਨਹੀਂ ਬੁਲਾਉਣਾ ਨਾਲੇ ਹੁਣ ਤੋਂ ਕਿਉਂ ਉਦਾਸ ਹੈ ਹੁਣ ਤਾਂ ਰੱਬ ਵੀ ਇਹੀ ਚਾਹੁੰਦਾ ਯਾਰ ਬਾਈ ਤੂੰ ਹੁਣ ਕਾਹਨੂੰ ਮੂੰਹ ਜਿਹਾ ਡਿੱਗੀ ਬੈਠਾਂਗਾ ਬੇਬੇ ਤੂੰ ਵਿਆਹ ਦੀਆਂ ਤੇਰੀਆਂ ਕਰ ਇਹਦਾ ਕੀ ਹੈ ਇਹਦੀ ਕੱਢਦੇ ਜਾਂ ਫਿਰ ਇਹ ਤਾਂ ਹੁਣ ਰੱਬ ਹੀ ਦੱਸੂ ਕਿ ਮੇਰੀ ਜੰਜ ਨਿਕਲਦੀ ਹੈ ਜਨਾਜਾ ਲੈ ਬਹੁਤਾ ਨਾ ਬੋਲ ਚੱਲ ਬੱਬੂ ਬਹੁਤ ਕੰਮ ਪਿਆ ਕਰਨ ਵਾਲੀ ਮਰੀ ਜਾਂਦਾ ਜਣ ਜੇ ਆਪਾਂ ਚੰਦ ਤੇ ਜਾਣਾ ਹੋਵੇ ਕਿਵੇਂ ਜਾਵਾਂਗੇ ਜੇ ਤੂੰ ਚੰਨ ਤੇ ਚੜ੍ਹਨਾ ਆ ਨਾ
ਤਾਂ ਤੈਨੂੰ ਰਾਤੇ ਰਾਤ ਨਿਕਲਣਾ ਪੈਣਾ ਆ। ਹਾਂ ਨਾਲੇ ਇੱਕ ਗੱਲ ਹੋਰ, ਜੇ ਤੂੰ ਦਿਨੇ ਜਾਏਗਾ ਨਾ ਤਾਂ ਉੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਤੂੰ ਪਾਣੀ ਪੀਂਦੇ ਪੀਂਦੇ ਨੇ ਮਰ ਜਾਣਾ ਆ। ਨਾਲੇ ਜੇ ਤੂੰ ਦਿਨੇ ਚੰਨ ਤੇ ਜਾਏਗਾ ਨਾ, ਨਾਲੇ ਤੈਨੂੰ ਪਤਾ ਆ ਧਰਤੀ ਘੁੰਮਦੀ ਆ ਇੱਦਾਂ ਇੱਦਾਂ, ਜੇ ਚੰਨ ਘੁੰਮਦਾ ਆ ਪੂਰਾ ਤੇਜ਼ ਘੁੰਮਣਾ। ਓ ਹੈਲੋ, ਖੇਤੀਬਾੜੀ ਦੀਆਂ ਗੱਲਾਂ ਬਾਅਦ 'ਚ ਕਰ ਲਿਓ, ਰਿਆਜ਼ ਕਰੋ ਰਿਆਜ਼। ਯੋ ਉਹ ਸੱਚ ਅੰਬਰ ਨਹੀਂ ਦਿਸਦਾ ਗਾ, ਉਹਨੂੰ ਸਾਊਂਡ ਵਾਲੇ ਕੋਲ ਭੇਜਣਾ ਸੀਗਾ। ਯੋ ਮੈਂ ਭੁੱਲ ਗਿਆ ਸੀ, ਯੋ ਬਰੋ ਉਹ ਕਹਿ ਰਿਹਾ ਸੀ ਕਿ ਉਹਨੂੰ ਕੋਈ ਜ਼ਰੂਰੀ ਕੰਮ ਆ, ਉਹਨੇ ਲੇਟ ਆਉਣਾ ਆ। ਉਸਤਾਦ ਜੀ ਜ਼ਰੂਰੀ ਕੰਮ ਦਾ ਤਾਂ ਪਤਾ ਨਹੀਂ, ਕਿਤੇ ਤੁਹਾਡਾ ਕੰਮ ਨਾ ਖਰਾਬ ਕਰ ਦੇ। ਚੱਲ ਓਏ, ਮੇਰਾ ਕਿਹੜਾ ਕੰਮ ਖਰਾਬ ਕਰ ਦੂ ਉਹ। ਚੁੱਪ ਕਰ ਓਏ, ਸਣਾ ਕਿਣੀ ਮੂਹਾਂ ਜਾਂ ਤਾਂ ਤੇ ਤਾਂ ਮਣੀਆਂ ਦਾ ਪਗਾਈ, ਹੁਣ ਕੁੱਤੇ ਵਾਂਗ ਭੌਂਕਦਾ ਇਹਦਾ। ਲੈ ਉਹ ਆ ਗਿਆ ਆਪਣਾ। ਓ ਯੋ ਬ੍ਰੋ, ਆ ਲੈ ਤੇਰਾ ਗਿਟਾਰ। ਯੋ ਯੋ ਬ੍ਰੋ ਯੋ ਬ੍ਰੋ ਯੋ, ਚੈੱਕ ਕਰ ਲਈ। ਹਾਂ ਆ ਦੇਖੋ ਉਸਤਾਦ ਜੀ, ਕਿਵੇਂ ਤੋਤੇ ਰੰਗੀ ਪੱਗ ਬੰਨ ਕੇ ਤੋਤਾ ਬਣਿਆ, ਕਿਤੇ ਉੱਡਣ ਦੀ ਤਿਆਰੀ ਜਿੱਦਾਂ ਨੀ। ਗੱਲ ਸੁਣੋ ਛਚੁੰਦਰਾ ਜਿਹਾ, ਕੀ ਕਹੀ ਜਾਂਦਾ, ਨਾਲੇ ਘੂੜੀ ਕਲੀ ਜਾਂਦਾ, ਕਦੇ ਕਿਸੇ ਨੂੰ ਪੱਗ ਬੰਨਣੀ ਦੇਖਿਆ? ਦੇਖਿਆ, ਬਹੁਤ ਦੇਖਿਆ, ਪਰ ਉਸਤਾਦ ਜੀ ਪੁੱਛਦੇ ਆ ਕਿੱਥੇ ਸੀ। ਉਸਤਾਦ ਜੀ ਤਾਂ ਪੁੱਛਦੇ ਨੀ, ਤੂੰ ਪੁੱਛ ਕੇ ਅੰਬ ਲੈਣੇ ਆ। ਇਹਨੇ ਨਹੀਂ ਲੈਣੇ, ਮੈਂ ਲੈਣੇ ਆ। ਦੱਸ ਕਿੱਥੇ ਗਿਆ ਸੀ, ਦੱਸ ਕਿੱਥੇ ਸੀ। ਗੱਲ ਸੁਣੋ, ਕਿੱਥੇ ਰਹਿਣਾ? ਸਾਹਮਣੇ ਲਾਈਟਾਂ ਤੇ। ਚਮਚਾ ਸਾਹਿਬ, ਮੈਂ ਨਾ 20 ਕਿਲੋਮੀਟਰ ਦੂਰੋਂ ਆਉਣਾ, ਰਾਹ 'ਚ ਪਤਾ ਕਿੰਨਾ ਟ੍ਰੈਫਿਕ ਹੁੰਦਾ, ਪਹਿਲਾਂ ਟ੍ਰੈਫਿਕ 'ਚ ਮੱਥਾ ਮਾਰੋ, ਫਿਰ ਇੱਥੇ ਟੈਨਾ ਮੱਥਾ ਮਾਰੋ। ਗੱਲ ਸੁਣ ਲਾ ਬਲੂੰਗੜਿਆ, ਹਿਸਾਬ ਨਾ ਰਿਹਾ ਕਰ ਤੂੰ। ਉਸਤਾਦ ਜੀ ਮੈਂ ਉਹ ਸਾਊਂਡ ਵਾਲੇ ਕੋ ਹੋ ਗਿਆ ਨਾ, ਐਵੇਂ ਹੀ ਹਿੱਲਦਾ ਰਹੀ। ਉਸਤਾਦ ਜੀ ਕਿਤੇ ਆਪ ਟ੍ਰੈਫਿਕ 'ਚ ਨਿਕਲ ਕੇ ਤੁਹਾਨੂੰ ਨਾ ਫਸਾ ਜੇ। ਮਾਮਾ ਜੀ ਭੱਜਿਆ ਕਰੋ, ਭੱਜਣ ਨਾ, ਗੋਡਿਆਂ ਦੀ ਗਰੀਸ ਨਰਮ ਰਹਿੰਦੀ ਆ, ਮਜਾਲਕ ਗੋਡਿਆਂ 'ਚ ਪ੍ਰੋਬਲਮ ਆ ਜਾਵੇ। ਕਾਕਾ ਤੁਹਾਡੀ ਉਮਰ ਅਸੀਂ ਬਹੁਤ ਭੱਜੇ ਸੀਗੇ, ਉਹ ਟਾਈਮ ਗਿਆ ਹੁਣ। ਬਿਲਕੁਲ ਠੀਕ ਕਿਹਾ ਜੀ ਮੁੰਡੇ ਨੇ, ਇਸ ਉਮਰ 'ਚ ਉੱਠਣ ਬੈਠਣ ਦੀ ਤਕਲੀਫ ਆ ਹੀ ਜਾਂਦੀ ਹੈ। ਭਾਈ ਸਾਹਿਬ ਮੈਂ ਉੱਠਣ ਬੈਠਣ ਦੀ ਨਹੀਂ, ਗੋਡਿਆਂ ਦੀ ਗੱਲ ਕਰ ਰਿਹਾ। ਉਹ ਭਾਈ ਸਾਹਿਬ ਜੀ, ਜੇ ਗੋਡਿਆਂ 'ਚ ਤਕਲੀਫ ਹੋਊ ਤਾਂ ਉੱਠਣ ਬੈਠਣ 'ਚ ਵੀ ਤਕਲੀਫ ਆਊ ਨਾ। ਜੁਗਨੂ ਜੀ, ਉਹ ਜੁਗਨੂ ਜੀ ਜਿਹਦੀਆਂ ਫੋਟੋਆਂ ਲੱਗੀਆਂ ਆ। ਆਮ ਯੋਰ ਬਿਗੇਸਟ ਫੈਨ, ਮੈਂ ਤੁਹਾਡਾ ਬਹੁਤ ਬੜਾ ਫੈਨ ਆ ਜੀ। ਸ਼ੁਕਰੀਆ ਜਨਾਬ, ਸ਼ੁਕਰੀਆ। ਜੁਗਨੂ ਜੀ ਮੈਂ ਤੁਹਾਡਾ ਸ਼ੋਅ ਦੇਖਿਆ ਸੀ, ਤੁਹਾਡਾ ਬਹੁਤ ਵਧੀਆ ਬੈਂਡ ਆ। ਜੁਗਨੂ ਜੀ ਤੁਹਾਡੀ ਆਵਾਜ਼ ਕਮਾਲ, ਤੁਸੀਂ ਕਮਾਲ ਗਾਉਂਦੇ ਹੋ। ਵੱਡਾ ਸਿੰਗਰ, ਸ਼ਕਲ ਦੇਖੀ ਜਿਵੇਂ ਬਾਂਦਰ ਹੁੰਦਾ। ਮੇਰਾ ਨਾਂ ਹੈਗਾ ਢਿੱਲੋ ਜੀ, ਆਪਾਂ ਇੱਥੇ ਨਵੇਂ ਨਵੇਂ ਆਏ ਹਾਂ, ਪਹਿਲਾਂ ਮੈਂ ਕੈਨੇਡਾ ਰਹਿੰਦਾ ਹੁੰਦਾ ਸੀ। ਇੱਕ ਗੱਲ ਦੱਸਾਂ ਤੁਹਾਨੂੰ ਜੁਗਨੂ ਜੀ, ਤੁਹਾਨੂੰ ਸਵੇਰੇ ਸਵੇਰੇ ਮਿਲ ਕੇ ਨਜ਼ਾਰਾ ਹੀ ਆ ਗਿਆ। ਉਹ ਤਾਂ ਹੈ ਭਾਈ ਯਾਰ, ਤੂੰ ਐਂ ਕਾਹਨੂੰ ਚਿੰਤਾ ਜੀ ਕਰੀ ਜਾਣਾ ਹੈ, ਨਾਲੇ ਜੇ ਉਹਨਾਂ ਨੂੰ ਪਤਾ ਲੱਗ ਵੀ ਗਿਆ ਵੀ ਤੂੰ ਫੌਜੀ ਨਹੀਂ ਹੈਗਾ, ਹੈ ਫਿਰ ਕਿੱਡੀ ਗੱਲ ਹੈ। ਉਹ ਬਾਈ ਤੂੰ ਜਾ ਕੇ ਕਿਤੇ ਗੁਫਾ 'ਚ ਬਹਿ ਜੀ, ਤੇਰੇ ਉਹੀ ਸਹੀ ਆ। ਤੂੰ ਕੁਛ ਚੱਜ ਦਾਣਾ ਸੋਚੀ ਮੇਰੇ ਬਾਰੇ। ਓਏ ਤੇਰੀ ਭਾਬੀ ਮਿਲਦੇ ਆ। ਠੀਕ ਆ ਠੀਕ ਆ।
ਮਹਿਰ ਤੁਸੀਂ ਇੱਥੇ ਕਮਾਲ ਹੈ ਅੱਜ ਤਾਂ ਬਾਜ਼ਾਰ 'ਚ ਵੀ ਤੁਹਾਡੇ ਦਰਸ਼ਨ ਹੋ ਗਏ ਮੈਂ ਤਾਂ ਬਸ ਤੁਹਾਨੂੰ ਦਰਸ਼ਨ ਦੇਣ ਆਇਆ ਉਹ ਵੈਸੇ ਕਿੱਥੇ ਜਾ ਰਹੇ ਸੀਗੇ ਮੈਂ ਆਪਣੀ ਫਰੈਂਡ ਨੂੰ ਮਿਲਣ ਚੱਲੀ ਸੀ ਆ ਜਾਓ ਮੈਂ ਛੱਡ ਦਿੰਦਾ ਠੀਕ ਹੈ ਮਿਹਰ ਵੈਸੇ ਗੱਲ ਦੱਸਾਂ ਜ਼ਿੰਦਗੀ ਦੀ ਕੋਈ ਵੀ ਮੰਜ਼ਿਲ ਹੋਵੇ ਮੈਂ ਤੁਹਾਨੂੰ ਹਰ ਮੰਜ਼ਿਲ ਤੇ ਪਹੁੰਚਾ ਕੇ ਦਮ ਲਵਾਂਗਾ ਅੱਛਾ ਜੀ ਹਾਂਜੀ ਵੈਸੇ ਤਾਂ ਨਾ ਵਿਆਹ ਤੋਂ ਪਹਿਲਾਂ ਹਰ ਮੁੰਡਾ ਇਹ ਡਾਇਲੌਗ ਮਾਰਦਾ ਬਾਅਦ ਚ ਭੁੱਲ ਜਾਂਦੇ ਆ ਫਿਕਰ ਨਾ ਕਰੋ ਮੈਂ ਉਹਨਾਂ ਮੁੰਡਿਆਂ ਚੋਂ ਨਹੀਂ ਹੈਗਾ ਅੱਛਾ ਜੀ ਆਪਾਂ ਜਾਣਾ ਕਿੱਧਰ ਨੂੰ ਲੈਫਟ ਲੈ ਲਓ ਠੀਕ ਹੈ ਮਿਹਰ ਵੈਸੇ ਇੱਧਰ ਜਾਣਾ ਕਿੱਥੇ ਤੁਸੀਂ ਇੱਥੇ ਨਾ ਅੱਗੇ ਜੁਗਨੂ ਜੀ ਦਾ ਆਫਿਸ ਹੈ ਸਿੰਗਰ ਨੇ ਪਾਪਾ ਦੇ ਨਵੇਂ ਦੋਸਤ ਬਣੇ ਨੇ ਕੀ ਜੁਗਨੂ ਹਾਂ ਜੁਗਨੂ ਜੀ ਦੇ ਆਫਿਸ ਹਾਂਜੀ ਜੁਗਨੂ ਜੀ ਦੇ ਆਫਿਸ ਜਿਹੜਾ ਸਿੰਗਰ ਹੈ ਹਾਂਜੀ ਉਹਦੇ ਆਫਿਸ ਹਾਂਜੀ ਜਿਹੜਾ ਗਾਉਂਦਾ ਉਹਦੇ ਆਫਿਸ ਕੀ ਹੋਇਆ ਉਹ ਜੁਗਨੂ ਤੋਂ ਯਾਦ ਆਇਆ ਮੇਰਾ ਇੱਕ ਦੋਸਤ ਹੈ ਜੁਗਨੂ ਉਹਨਾਂ ਬਹੁਤ ਦਿਨਾਂ ਤੋਂ ਮੈਨੂੰ ਕੰਮ ਸੀਗਾ ਉਹਦਾ ਮੈਨੂੰ ਸਵੇਰੇ ਹੀ ਫੋਨ ਆਇਆ ਪਰ ਖੈਰ ਕੋਈ ਨਹੀਂ ਕੱਲ ਨੂੰ ਮਿਲ ਲੂੰਗਾ ਤੁਸੀਂ ਬੈਠੋ ਮੈਂ ਤੁਹਾਨੂੰ ਛੱਡ ਕੇ ਆਉਣਾ ਉਹ ਨਹੀਂ ਨਹੀਂ ਤੁਸੀਂ ਆਪਣਾ ਕੰਮ ਕਰੋ ਮੈਂ ਚੱਲ ਜੂੰਗੀ ਇੱਥੋਂ ਨੇੜੇ ਹੀ ਆ ਮੈਂ ਪੈਦਲ ਚੱਲ ਜੂੰਗੀ ਨਹੀਂ ਨਹੀਂ ਮੈਂ ਛੱਡ ਕੇ ਨਾ ਤੁਹਾਨੂੰ ਲੋ ਉਹ ਗੁਰਮਨ ਵੀ ਆ ਗਈ ਮੈਂ ਉਹਦੇ ਨਾਲ ਹੀ ਚਲੀ ਜਾਊਂਗੀ ਤੁਸੀਂ ਆਪਣਾ ਕੰਮ ਕਰੋ ਨਹੀਂ ਬੈਠੋ ਮੈਂ ਛੱਡ ਆਣਾ ਨਹੀਂ ਕੋਈ ਗੱਲ ਨਹੀਂ ਮੈਂ ਚਲੀ ਜਾਊਂਗੀ ਪੱਕਾ ਹਾਂਜੀ ਫੇਰ ਠੀਕ ਹੈ ਬਾਏ ਬਾਏ ਬਹੁਤ ਵਧੀਆ ਮਿਹਨਤ ਕਰਿਆ ਕਰੋ ਮੇਰੇ ਵਾਂਗੂ ਵੈਰੀ ਗੁੱਡ ਬਹੁਤ ਵਧੀਆ ਰਿਆਜ਼ ਕਰੋ ਰਿਆਜ਼ ਤੈਨੂੰ ਕਿਹਾ ਨਾ ਪਹਿਲਾਂ ਤਮਕੀਲਾ ਤੂੰ ਕੌਣ ਆ ਲੈ ਕਰ ਗੱਲ ਦੇਖੇ ਰਿਆਜ਼ ਨਹੀਂ ਕੀਤਾ ਜਾਂਦਾ ਤੁਹਾਡੇ ਤੋਂ ਕੋਈ ਨਹੀਂ ਪੁੱਤ ਤੁਹਾਨੂੰ ਤਾਂ ਦੱਸਦਾ ਮੈਂ ਨਾਲੇ ਤੈਨੂੰ ਬਣਾਉਣਾ ਮੈਂ ਜੈਜੀ ਵੀ ਬਾਅਦ 'ਚ ਆਓ ਜੀ ਆਓ ਜੀ ਆਓ ਵੈਲਕਮ ਸਾਲੀਏ ਚ ਚੁੰਦਰੇ ਜੀਏ ਤੂੰ ਇੱਥੇ ਕੀ ਕਰਦੀ ਹੈ ਚੱਲ ਇੱਧਰ ਓ ਅੰਕਲ ਜੀ ਮੈਂ ਮੇਹਰ ਢਿੱਲੋਂ ਜੀ ਦੀ ਬੇਟੀ ਹਾਂਜੀ ਢਿੱਲੋਂ ਸਾਹਿਬ ਨਾਲ ਮੇਰੀ ਗੱਲ ਹੋ ਗਈ ਸੀ ਤੁਸੀਂ ਇਹ ਦੱਸੋ ਪ੍ਰੋਗਰਾਮ ਕਦੋਂ ਤੇ ਕਿੱਥੇ ਹੈ ਕਿਉਂ ਜੀ ਮੈਂ ਠੀਕ ਹੈ ਐਕਚੁਅਲੀ ਅੰਕਲ ਮੇਰੇ ਭਰਾ ਦਾ ਵਿਆਹ ਤੇ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੁੱਚੋ ਮੰਡੇ 'ਚ ਤੁਹਾਡੇ ਤੋਂ ਵਧੀਆ ਗੱਲਾਂ ਕਰਦੇ ਹੈ ਨਹੀਂ ਅਤੇ ਕੱਲ੍ਹ ਮੈਂ ਕੁਦਰਤੀ ਮੇਹਰ ਕੋਲ ਗਈ ਸੀ ਅਤੇ ਮਾਮਾ ਜੀ ਨੇ ਦੱਸਿਆ ਕਿ ਜੁਗਨੂ ਜੀ ਨਾਲ ਆਪਣੀ ਵਧੀਆ ਸੋ ਮਾਮਾ ਜੀ ਕਹਿੰਦੇ ਕਿਉਂ ਨਾ ਕਿ ਆਪਾਂ ਲੇਡੀ ਸੰਗੀਤ ਦਾ ਪ੍ਰੋਗਰਾਮ ਜੁਗਨੂ ਜੀ ਤੋਂ ਕਰਾਈਏ ਅਤੇ ਅੱਜ ਸ਼ਾਮ ਦਾ ਪ੍ਰੋਗਰਾਮ ਰੱਖਿਆ ਹੋਇਆ ਘਰੇ ਅੱਛਾ ਜੀ ਪ੍ਰੋਗਰਾਮ ਅੱਜ ਸ਼ਾਮ ਨੂੰ ਹੈ ਬੜੀ ਜਲਦੀ ਬੁਕਿੰਗ ਕਰਾਉਣਾ ਆ ਗਏ ਨਹੀਂ ਅੰਕਲ ਜੀ ਐਕਚੁਅਲੀ ਅੰਕਲ ਜੀ ਸਭ ਕੁਝ ਜਲਦੀ ਜਲਦੀ ਹੋ ਗਿਆ ਦੂਜੀ ਵਾਰੀ ਅੰਕਲ ਕਹਿੰਦਾ ਨਾ ਓਏ ਤੇਰੇ ਵਾਲੀਆਂ ਕੀੜੀਆਂ ਲੜਦੀਆਂ ਲੱਗਦਾ ਤੂੰ ਐ ਨਹੀਂ ਲੋਟਾਉਂਦਾ ਐ ਕਰ ਚੱਲ ਸ਼ੀਸ਼ੇ ਸਾਫ਼ ਕਰ
ਸ਼ੀਸ਼ੇ ਤਾਂ ਸਾਫ ਹੀ ਹੈ ਸਰ ਜੀ। ਸ਼ੀਸ਼ੇ ਸਾਫ ਆ ਤਾਂ ਕੰਧਾਂ ਤੇ ਪਰਦੇ ਸਾਫ ਕਰ ਲਾ, ਲੱਗ ਜਾ ਹੁਣ ਪਰਦੇ ਸਾਫ ਕਰਨਗੇ। ਚਲੋ ਤੁਸੀਂ ਇੱਦਾਂ ਕਰੋ ਜੀ, ਤੁਸੀਂ ਐਡਵਾਂਸ ਤੇ ਐਡਰੈਸ ਹੁਣੇ ਮੈਨੂੰ ਇੱਥੇ ਜਮ੍ਹਾਂ ਕਰਵਾ ਦਿਓ, ਸਾਡੀ ਟੀਮ ਪਹੁੰਚ ਜੂਗੀ। ਠੀਕ ਹੈ ਅੰਕਲ ਜੀ। ਕਿੱਦਾਂ ਬਾਈ? ਆਓ ਮੇਰੀ ਸਰਕਾਰ, ਅੱਜ ਕਿਹੜੀ ਰੋਡ ਤੇ ਟ੍ਰੈਫਿਕ ਜਾਮ ਸੀ? ਟ੍ਰੈਫਿਕ ਤਾਂ ਸੀਗਾ ਹੀ ਨਹੀਂ, ਅੱਜ ਰਾਹ ਪੂਰਾ ਖਾਲੀ ਸੀ, ਬਾਈਕ ਤੇਜ਼ ਭਜਾਈ, ਐਕਸੀਡੈਂਟ ਹੋ ਗਿਆ। ਆਏ ਚੱਲ ਬਹੁਤੇ ਡਰਾਮੇ ਨਾ ਕਰ, ਮੇਰਾ ਪੁੱਤ ਘਰੇ ਜਾ ਤੇ ਪ੍ਰੋਗਰਾਮ ਦੀ ਤਿਆਰੀ ਕਰ। ਪ੍ਰੋਗਰਾਮ? ਉਹ ਕਮਾਲ ਹੈ ਤੁਹਾਡੀ, ਮੈਂ ਕਿੱਥੋਂ ਲਾ ਲੂੰ ਪ੍ਰੋਗਰਾਮ? ਯਾਰ ਮੇਰਾ ਤਾਂ ਸਿਸਟਮ ਹੀ ਲਿਆ ਪਿਆ, ਉਹ ਮੇਥੋਂ ਤਾਂ ਖੜਿਆ ਨਹੀਂ ਜਾਂਦਾ। ਨਾ ਮੈਂ ਕਿਹੜਾ ਤੇਰੇ ਤੋਂ ਠੁੰਕੇ ਲਵਾਉਣੇ ਆ, ਤੂੰ ਇੱਦਾਂ ਕਰ ਘਰੇ ਜਾ ਕੇ ਗਰਮਾ ਗਰਮ ਦੁੱਧ 'ਚ ਹਲਦੀ ਪਾ ਕੇ ਪੀ ਤੇ ਆਪਦਾ ਸਿਸਟਮ ਠੀਕ ਕਰ, ਸ਼ਾਮ ਨੂੰ ਟਾਈਮ ਨਾਲ ਆ ਜੀ। ਟਾਈਮ ਨਾਲ ਪਹੁੰਚ ਜੀ, ਟਾਈਮ ਨਾਲ ਆ ਜੀ, ਟਾਈਮ ਨਾਲ ਆ ਜੀ। ਉਹ ਸ਼ਰਮ ਕਰੋ ਯਾਰ, ਯਾਰ ਮੈਂ ਇੱਥੋਂ ਇੱਥੇ ਤੁਰਿਆ ਨਹੀਂ ਜਾਂਦਾ, ਤੁਸੀਂ ਮੈਨੂੰ ਪ੍ਰੋਗਰਾਮ ਲਈ ਕਹੀ ਜਾਂਦੇ ਹੋ। ਤੂੰ ਤੁਰਨ ਦੀ ਗੱਲ ਕਰਦਾ ਪੁੱਤ, ਤੂੰ ਤਾਂ ਉੱਡਿਆ ਆਵੇਂਗਾ ਉੱਡਿਆ। ਪੰਗਾ ਹੀ ਪੈ ਗਿਆ। ਉਹ ਯਾਰ ਤੁਹਾਨੂੰ ਮੇਰੀ ਪ੍ਰੋਬਲਮ ਨਹੀਂ ਸਮਝ ਆਉਂਦੀ? ਲੱਗਦਾ ਸਮਝ ਤਾਂ ਤੈਨੂੰ ਨਹੀਂ ਆਉਂਦੀ, ਤੇਰੀ ਆਵਾਜ਼ ਤੇ ਤੇਰੀ ਜ਼ਮੀਨ ਗਿਰਵੀ ਹੈ ਮੇਰੇ ਕੋਲੇ, ਜੇ ਕਹੇ ਤਾਂ ਦੱਸਾਂ ਤੇਰੀ ਬੇਬੇ ਨੂੰ, ਫੇਰ ਨਾ ਕਹੀ ਕਿ ਜੁਗਨੂੰ ਭਾਜੀ ਦੱਸਿਆ ਨਹੀਂ। ਬਥੇਰੇ ਆਉਂਦੇ ਆ ਤੇਰੀ ਜ਼ਮੀਨ ਦੇ ਗਾਹਕ ਮੇਰੇ ਕੋਲੇ, ਜੇ ਕਹੇ ਤਾਂ ਵੇਚਦਾ। ਨਾ ਬੋਲਦਾ ਨਹੀਂ, ਕਿਉਂ ਸੱਪ ਸੁੰਘ ਗਿਆ ਹੁਣ? ਮੇਰੇ ਆਉਣ ਤੋਂ ਪਹਿਲਾਂ ਤੂੰ ਉੱਥੇ ਹੋਣਾ ਚਾਹੀਦਾ, ਸਮਝ ਗਿਆ? ਠੀਕ ਆ, ਆ ਜਾਊਂਗਾ, ਐਡਰੈਸ ਮੈਸੇਜ ਕਰ ਦੀ। ਵਾਸਤਾ ਤੇਰੀ ਤਾਂ ਅੱਖ ਦੀ ਕੋਰੀ ਬਹੁਤ ਹੈ। ਪੰਦਾ ਤਾਂ ਓਏ, ਹਾਂ ਓਏ, ਸਹੀ ਗੱਲ, ਚੱਕ ਤੇ ਫੱਟੇ। ਗੁਰਮਨ ਦੇ ਬ੍ਰਦਰ ਦਾ ਵਿਆਹ ਹੈ। ਸਤਿ ਸ਼੍ਰੀ ਅਕਾਲ ਗੁਰਮਨ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਇਹ ਕਮਾਲ ਦੀ ਡੈਕੋਰੇਸ਼ਨ ਕੀਤੀ ਹੈ, ਬਹੁਤ ਕਮਾਲ ਲੱਗ ਰਿਹਾ ਜੀ। ਓ ਹਾਂ ਸੱਚ, ਹਾਂਜੀ, ਆਪਾਂ ਨਾ ਕੱਲ ਨੂੰ ਮਾਮਾ ਜੀ ਦੇ ਆਫਿਸ ਜਾਣਾ ਹੈ, ਤੁਹਾਨੂੰ ਮਿਲਵਾਉਣਾ ਹੈ। ਆਪਾਂ ਨਾ ਘਰ ਮਾਤਾ ਰਾਣੀ ਦੀ ਚੌਂਕੀ ਰਖਵਾਈ ਹੈ, ਉਹਦੇ ਲਈ ਇਨਵੀਟੇਸ਼ਨ ਦੇਣ ਜਾਣਾ ਹੈ। ਉਹਨਾਂ ਨੇ ਕਿਹਾ ਸੀ ਸਪੈਸ਼ਲ ਫੌਜੀ ਸਾਹਿਬ ਨੂੰ ਲੈ ਕੇ ਆਇਓ, ਚੱਲੋਗੇ ਨਾ ਤੁਸੀਂ? ਕੋਈ ਨਹੀਂ, ਤੁਸੀਂ ਸਵੇਰੇ ਮੈਨੂੰ ਫੋਨ ਕਰ ਦਿਓ, ਆਪਾਂ ਚੱਲ ਪਾਂਗੇ, ਕੋਈ ਗੱਲ ਹੀ ਨਹੀਂ। ਆ ਲੋਕਲ ਸਿੰਗਰਾਂ ਦਾ ਹੀ ਹਾਲ ਹੈ, ਟਾਈਮ ਇੰਨਾ ਹੋ ਗਿਆ ਅਤੇ ਪ੍ਰੋਗਰਾਮ ਦਾ ਪਤਾ ਨਹੀਂ ਕੁਛ। ਮੇਰ ਮੈਨੂੰ ਲੱਗਦਾ ਹਾਲੇ ਨਾ ਪ੍ਰੋਗਰਾਮ ਨੂੰ ਥੋੜ੍ਹਾ ਟਾਈਮ ਲੱਗਣਾ। ਮੇਰਾ ਨਾ ਇੱਕ ਦੋਸਤ ਰਹਿੰਦਾ ਇੱਥੇ ਕੋਲ। ਯੋ ਬ੍ਰੋ, ਬੰਦਾ ਬਹੁਤ ਨਾਈਸ ਆ। ਓ ਚਕੁੰਦਣਾ, ਹੁਣ ਕੀ ਬਣਾ? ਮੈਂ ਉਸਤਾਦ ਬਣਾਉਣਗੇ। ਬਣਾ ਦੇ ਛਣਾ ਸੋਚਦਾ, ਨਾ ਫਣਾ ਬਣੂਗਾ ਕਾਂ ਕੇ। ਬਣਾ ਦੇ ਛਣਾ ਚੂਹੇ ਮੂਹਾ ਜਾ। ਹੈਂ? ਹਾਂ? ਹਾਂ? ਆ ਮੈਂ ਨਾ ਫਿਰ ਆਪਣੇ ਦੋਸਤ ਨੂੰ ਮਿਲਾਂ ਨਾ, ਤੁਸੀਂ ਕਰੋ ਗੱਲਾਂ, ਮੈਂ ਉਹਨੂੰ ਮਿਲ ਕੇ ਆਇਆ। ਚੰਗਾ ਜੀ, ਸਤਿ ਸ਼੍ਰੀ ਅਕਾਲ। ਚੰਗਾ ਜੀ। ਬਰਸੀ ਖੱਟਣ ਗਿਆ ਸੀ, ਕੁਝ
ਉਹਨੇ ਵੀ ਛੱਡ ਦੇ ਟਰਾਈਆਂ ਲਾਉਣੀਆਂ ਉਹ ਜੱਟਾ ਜੱਟੀ ਨੇ ਨੀ ਹੱਥ ਤੇਰੇ ਆਉਣਾ ਵੀ ਛੱਡ ਦੇ ਟਰਾਈਆਂ ਲਾਉਣੀਆਂ ਮੈਂ ਨਹੀਂ ਉਹ ਹੱਥ ਤੇਰੇ ਆਉਣਾ ਵੀ ਛੱਡ ਦੇ ਟਰਾਈਆਂ ਲਾਉਣੀਆਂ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਠੂੰ ਨੀ ਉੱਥੋਂ ਦੀ ਕਨਾਰ ਸੁਣੀ ਦੀ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਠੂੰ ਨੀ ਉੱਥੋਂ ਦੀ ਕਨਾਰ ਸੁਣੀ ਦੀ ਚੱਲਦੇ ਵਰਗਾ ਮੂੰਹ ਯਾਰ ਅੱਜ ਅੰਬਰ ਪਹਿਲਾਂ ਹੀ ਟੱਪ ਗਿਆ ਕੀ ਗੱਲ ਉਹ ਤਾਂ ਨਾ ਹੁਣੀ ਬੇਬੇ ਬਾਣ ਜੀ ਤਾਂ ਚਣਾ ਗਿਆ ਉਸਤਾਦ ਜੀ ਤੁਹਾਨੂੰ ਇੱਕ ਗੱਲ ਦੱਸਾਂ ਅੰਬਰ ਨੂੰ ਮੈਂ ਪ੍ਰੋਗਰਾਮ ਤੋਂ ਪਹਿਲਾਂ ਇੱਕ ਸੋਹਣੀ ਜਿਹੀ ਕੁੜੀ ਨਾਲ ਗੱਲਾਂ ਮਾਰਦੇ ਦੇਖਿਆ ਸੀ ਉਹ ਵੀ ਉਹ ਜਿਹੜੀ ਕਹਿੰਦੀ ਸੀ ਮੈਂ ਢਿੱਲੋ ਦੀ ਕੁੜੀ ਹਾਂ ਉਹ ਚੁੱਪ ਕਰ ਕੁੱਤੇ ਨਹੀਂ ਬਹਿੰਦੀ ਹੈਗੀ ਤੂੰ ਕੌਣ ਜੀ ਗੱਲ ਕਰਦਾ ਬਸ ਬਸ ਰੁਕੋ ਆਹੀ ਹੈ ਮਾਮਾ ਜੀ ਦਾ ਆਫਿਸ ਅੱਛਾ ਤੈਨੂੰ ਕੀ ਲੱਗਦਾ ਇਸ ਪੋਲੀ ਪਾਲੀ ਕੁੜੀ ਦੇ ਨਾਲ ਨਾਲ ਤੂੰ ਸਾਨੂੰ ਵੀ ਬੇਕੂਫ ਬਣਾ ਲੇਗਾ ਬੇਵਕੂਫ ਤੇਰੇ ਬਾਰੇ ਸਭ ਪਤਾ ਲੱਗ ਗਿਆ ਮੈਨੂੰ ਕੀ ਪਤਾ ਲੱਗ ਗਿਆ ਮਾਮਾ ਜੀ ਕਿਉਂ ਮਹਿਰਾ ਦੇਖੀ ਤੇਰੇ ਮਾਮੇ ਦੀ ਐਕਟਿੰਗ ਤੇਰਾ ਮਾਮਾ ਵਧੀਆ ਐਕਟਿੰਗ ਕਰਨ ਲੱਗ ਗਿਆ ਕਿਉਂ ਪੁੱਤਰ ਐਕਟਿੰਗ ਮੇਰ ਮਾਮਾ ਜੀ ਦੀ ਐਕਟਿੰਗ ਕਮਾਲ ਦੀ ਐਕਟਿੰਗ ਕੀਤੀ ਮਾਮਾ ਜੀ ਮੈਂ ਕਿਹਾ ਸਟਾਰ ਭਾਵੇਂ ਨਹੀਂ ਲੱਗੇ ਪਰ ਐਕਟਿੰਗ ਵੀ ਰਿਸਪੈਕਟਰਾਂ ਵਾਲੀ ਕੀਤੀ ਆ ਇਹ ਤਾਂ ਫੀਲਿੰਗ ਲਈ ਪਾ ਲਈ ਓ ਖੜੇ ਕਿਉਂ ਹੋ ਬੈਠੋ ਬੈਠੋ ਹਾਂਜੀ ਬਹਿਨੇ ਜੀ ਬਹਿਨੇ ਆਓ ਮੇਰ ਬੈਠੀ ਹੋਰ ਸੁਣਾਓ ਪੁੱਤਰ ਜੀ ਸਭ ਠੀਕ ਸਭ ਠੀਕ ਹੈ ਮਾਮਾ ਜੀ ਤੁਸੀਂ ਸੁਣਾਓ ਸੇਤਾ ਠੀਕ ਨੇ ਬਹੁਤ ਵਧੀਆ ਸਭ ਠੀਕ ਮੈਨੂੰ ਐਂ ਕਿਉਂ ਲੱਗਦਾ ਪੁੱਤਰ ਜੀ ਕਿ ਤੁਹਾਨੂੰ ਮੈਂ ਕਿਤੇ ਵੇਖਿਆ
पर याद नहीं आ रहा कित्थे देखा हो सकता तो। ओ या कित्थे मुतिया ना दारू तो नहीं पीती? मैनू पता कित्थे देखा। कित्थे देखा? शोच। किड़े शोच? ओहो मामा जी रोज ता नवे शो ते जांदे आ किसे ना किसे सिंगर ना मिलदी होनी थोड़ी शकल। ओह शकल शकल मिलदी है शकल शकल मिलदी है। ओ चौंकी वाली गल दसो। हां जी मामा जी कल चौंकी ते जरूर आए हो। कल? ओहो की होया मामा जी? कल ता मेरा शूट है। ओह एक्टिंग? पर कोई गल नहीं तुसी फिकर ना करो तुहाडे व्याह ते मैं जरूर आवांगा ते मेरा ये तुहाडे नाल वादा रहा। ठीक है मामा जी। बस मामा जी एक बेनती सीगी जदों ब्याह ते आओगे ना आप वर्दी ना पा के आइयो ऐवे किते बराती डर जाओगे। मॉर्निंग सर। सर बैठे। मैडम एक गल दसो जेडे आ कैबिन दे विच मुंडा ते कुड़ी बैठे है कौन है वो? सर सर की भांजी है वो। अच्छा सर दी भांजी है ते मुंडा कौन है? सर ज्यादा तो कुछ पता नहीं शायद सिंगर है रिकॉर्डिंग के लिए आए हैं। फौजी क्यों भैन जी? क्यों फौजी साहब लग गया टाइम आने का? वीर जी बस इत्थे सी आपां तां होटल लो साहब इन्ना भी साडे मुंडे ना खिच्चा तू ना करो साडा मुंडा आया। हां जी असीं तुहाडा ही मुंडा जी तां तुहाडा ही मुंडा। अच्छा भैन जी असीं ब्याह दी खुशी विच घर माता रानी दी चौकी करा रहे हां। अच्छा जी ताके बच्चा दी आने वाली जिंदगी बढ़िया होवे। हां जी हां तुसी जरूर आना है। हां जी हां जी मम्मी जी तुसी घर सब तो पहला आना है। लो बेटा जी एड्डी की गल है तुसी कहो ते मैं हुने चल पैनी तोडे नाल। हां जी हां जी वैसे भी मैं बेली बैठी रहंदी घरे। डैडी जी तुसी फिकर ना करो आ दरिया बिछन तो पहला ना असी आपे पहुंच जाना। सच्चा मुंडा दरिया भी ते तो ही बछोनियां। ओ मुंडा दा साडा बहुत काम है जी। कोई नहीं वीर जी दरिया भी आपा बिछा दंगे। बब्बू तू पहले पहुंच जी। हुणी पहुंच जाना। ओ देखो साडे फौजी दी फोटो आ लगदा पूरा गबरू जवान फोटो च है। मेरी ये फोटो जी अबा लाई है जी बब्बू। मेरी जवान लगदा जवान फोटो फोटो लाई नहीं बब्बू फोटो। फौजी साहब फौज विच की तुसी बाजा बजाउंदे सी? ओ बैठा रह तू। डैडी जी वीर जी बुलांदे मैं जाना वीर जी। हां जी वीर जी हां जी आ फोटो ए ता वीर जी अब बस शौक वास्ते ही आ। शौक शौक ता ठीक आ। हां जी फौजी दे हाथ विच बंदूक चंगी लगदी आ ना की बाजा बुजा। बाजा गल ओ, ओ वीर जी गल बिल्कुल ठीक है। बबू यार अचक के फड़ो बार मार यार। वीर जी काम तो आप फौजी वाले करी दे ये तो शौक ही है बस। हाँ जी क्यों बबू यार कुछ बोल लगन तू दस ना। नहीं तू मैनू एक गल दस। हाँ जी वीर जी मैनू तो कद 30 दिनों तो बाद छुट्टियां नहीं मिली। तेनू 3 महीने छुट्टी कि मिल गई? छुट्टी ओ वीर जी ओ गल इदा है ना कि
ਛੁੱਟੀ ਮੇਰੀ ਵੀ ਤੀਕ ਦਿਨਾਂ ਦੀ ਸੀਗੀ। ਜਿਹੜਾ ਮੇਰਾ ਵੱਡਾ ਅਫਸਰ ਹੈ ਉਹ ਮੈਨੂੰ ਨਾ ਬੜਾ ਹੀ ਕਰਦਾ ਮੇਰੇ ਨਾਲ। ਇਹ ਤਾਂ ਬਹੁਤ ਸਖਤਾ, ਬਹੁਤ ਰੋਬ ਰੱਖਦਾ ਆਪਣਾ, ਕਹੇ ਨਹੀਂ ਸੁਣਦਾ ਕੋਈ ਚਲਾ ਜਾਵੇ ਛੁੱਟੀ ਮੰਗਣ, ਸਾਫ ਮਨਾ ਕਰ ਦਿੰਦਾ। ਪਰ ਤੁਹਾਨੂੰ ਪਤਾ ਜਿਹੜਾ ਮਿਹਨਤੀ ਫੌਜੀ ਹੁੰਦਾ ਉਹਦੀ ਤਾਂ ਫਿਰ ਵੱਡਾ ਅਫਸਰ ਸੁਣਦਾ ਹੀ ਆ। ਬਸ ਇੱਦਾਂ ਹੀ ਆ ਕੁਛ ਮੇਰਾ। ਉੱਥੇ ਛੁੱਟੀ 'ਤੇ ਆਉਣ ਤੋਂ ਪਹਿਲਾਂ ਮੈਂ ਉਹਨੂੰ ਮਿਲਣ ਗਿਆ ਅਤੇ ਮੈਨੂੰ ਕਹਿੰਦਾ, ਅੰਬਰ ਸਿਆਂ ਇਸ ਵਿੱਚ ਛੁੱਟੀ 'ਤੇ ਜਾਣਾ ਨਾ ਤਾਂ ਵਿਆਹ ਕਰਾ ਕੇ ਜਾਣਾ। ਬਸ ਜੀ ਉਹਦੇ ਕਰਕੇ ਬੈਠਾ, ਨਹੀਂ ਤਾਂ ਬਾਕੀ ਛੁੱਟੀਆਂ ਮੇਰੀਆਂ ਵੀ ਹੋਣੀਆਂ ਗਈਆਂ। ਕਿਉਂ ਜੀ ਕਿਤੇ ਤੁਹਾਡੀ ਛੁੱਟੀ ਤਾਂ ਨਹੀਂ ਖਤਮ ਹੋ ਗਈ? ਇਹੀ ਸਮਝੋ ਛੁੱਟੀ ਖਤਮ ਹੈ। ਤੈਨੂੰ ਮੇਰੀ ਛੁੱਟੀ ਖਤਮ ਹੋਣ ਦੀ ਬੜੀ ਖੁਸ਼ੀ ਹੋਈ? ਨਹੀਂ ਨਹੀਂ ਵੀਰ ਜੀ ਖੁਸ਼ੀ ਨਹੀਂ, ਮੈਨੂੰ ਤਾਂ ਦੁੱਖ। ਤੁਸੀਂ ਵਿਆਹ ਤੇ ਹੋਵੋਗੇ ਨਹੀਂ, ਵਿਆਹ ਸੁਣਾ ਸੁਣਾ ਲੱਗੂਗਾ। ਪਰ ਤੁਸੀਂ ਬੈਠੋ ਬੈਠੋ ਤੇ ਸਹੀ ਬੈਠੋ। ਕੋਈ ਗੱਲ ਨਹੀਂ ਬੱਬੂ, ਹੁਣ ਕੀ ਕਰ ਸਕਦੇ ਆ, ਨੌਕਰੀ ਆ, ਜਾਣਾ ਮੈਂ, ਫੌਜੀ ਆ ਹਨਾ, ਵੀ ਫੌਜੀ ਡਿਊਟੀ ਵੀ ਜ਼ਰੂਰੀ ਆ, ਜਾਣਾ ਜ਼ਰੂਰੀ ਆ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ। ਓ ਡੈਡੀ ਹਾਂਜੀ ਜ਼ਿੰਦਾਬਾਦ ਜ਼ਿੰਦਾਬਾਦ। ਡੈਡੀ ਬੈਠੋ ਬੈਠੋ, ਤੁਸੀਂ ਡੈਡੀ ਬੈਠੋ ਬੈਠੋ। ਤੁਸੀਂ ਮੁੰਡਾ ਫੌਜੀ ਆ, ਫੌਜੀ ਆ ਮੁੰਡਾ ਫੌਜੀ ਆ। ਹਾਂਜੀ ਹਾਂਜੀ ਬੈਠੋ ਬੈਠੋ, ਜ਼ਿੰਦਾਬਾਦ ਬੈਠੋ। ਹਾਂ ਹਾਂ ਬਿਲਕੁਲ ਸਹੀ ਸਾਲੇ ਜੱਬਲ ਜੇ। ਹਾਂ ਜੀ ਢਿੱਲੋਂ ਸਾਹਿਬ, ਪੈਸੇ ਦੀ ਕਮੀ ਤਾਂ ਨਹੀਂ ਤੁਹਾਡੇ ਕੋਲ, ਫਿਰ ਵੀ ਵਿਆਹ ਤੇ ਖਰਚਾ ਤਾਂ ਕਾਫੀ ਆ ਗਿਆ ਹੋਣਾ। ਕੋਈ ਨੀ ਬਚੋਲਿਆ, ਤੈਨੂੰ ਤੇਰੀਆਂ ਛੱਪਾਂ ਮਿਲ ਜਾਣੀਆਂ। ਉਹ ਢਿੱਲੋਂ ਸਾਹਿਬ ਤੁਹਾਡੇ ਹੁੰਦਿਆਂ ਇਸ ਬਚੋਲੇ ਨੂੰ ਫਿਕਰ ਕਰਨੇ ਦੀ ਕੀ ਲੋੜ ਹੈ। ਸੁਣ ਪੁੱਤ, ਬੇਬੇ ਉੱਥੇ ਜਗਨੂ ਨੇ ਤਾਂ ਨਹੀਂ ਆਣਾ? ਨਾ ਬੇਬੇ। ਤੂੰ ਦੱਸਦਾ ਸੀ ਨਾ ਉਹ ਬੜਾ ਖਾਸ ਸਾੜੀ ਆ ਉਹ ਵੀਰ ਜੀ ਦਾ। ਨਾ ਬੇਬੇ ਏਦਾਂ ਦੀ ਕੋਈ ਗੱਲ ਨਹੀਂ। ਵੱਜਦੀ ਨੀ? ਨਹੀਂ ਭਾਜੀ ਬਹੁਤ ਵਧੀਆ ਵੱਜਦੀ ਆ, ਆਹ ਦੇਖੋ। ਅੰਬਰ ਯਾਰ ਇੱਕ ਗੱਲ ਦੱਸ। ਹਾਂਜੀ। ਐਂ ਦੱਸ ਕੱਲ ਕਿੱਥੇ ਸੀ? ਕੱਲ ਤਾਂ ਮੈਂ ਬੇਬੇ ਨੂੰ ਗੁਰਦੁਆਰਾ ਸਾਹਿਬ ਲੈ ਕੇ ਗਿਆ ਸੀ ਮੱਥਾ ਟਿਕਾਣ। ਅੱਛਾ, ਜਿਹੜਾ ਬੱਸ ਸਟੈਂਡ ਕੋਲੇ ਹੈ? ਨਹੀਂ ਭਾਜੀ, ਸਾਡਾ ਗੁਰਦੁਆਰਾ ਸਾਹਿਬ ਤਾਂ ਮੁਹੱਲੇ 'ਚ ਹੀ ਆ, ਉੱਥੇ ਗਿਆ ਸੀ ਮੈਂ। ਅੱਛਾ ਅੱਛਾ, ਜਿਹੜਾ ਰਾਗ ਮਿਊਜ਼ਿਕ ਕੰਪਨੀ ਦੇ ਨਾਲ ਉੱਥੇ ਮੱਥਾ ਟੇਕਣ ਗਿਆ ਸੀ। ਨਾ ਭਾਜੀ, ਮੈਂ ਹੀ ਕਰਨ ਜਾਣਾ ਉੱਥੇ, ਮੇਰਾ ਕੀ ਕੰਮ? ਜਿਹੜਾ ਸਾਰੇ ਕਲਾਕਾਰ ਕਰਨ ਜਾਂਦੇ ਆ ਉਹੀ ਸਭ ਪਤਾ ਲੱਗ ਗਿਆ ਤੇਰਾ, ਕੈਸਟਾਂ ਕਢਾਉਣ ਨੂੰ ਫਿਰਦਾ ਨਾ। ਬਸ ਕਰੋ ਯਾਰ, ਸਿਰ ਦੁਖਣ ਲੱਗ ਗਿਆ। ਓਏ ਓਯੋ ਬ్రో, ਯੋ ਓ ਸਿਰ ਗਿਆ ਮੇਰਾ। ਓਏ ਓਏ ਗਿਆ ਮੇਰਾ। ਯੋ ਬ్రో, ਓਏ ਸਿਰ, ਯੋ ਯੋ ਬ్రో, ਓਏ ਸਿਰ। ਯੋ ਪਰ ਬੜੇ ਡਰਾਮੇ ਜੇ ਨਾ ਕਰ। ਯੋ ਯੋ ਬ్రో, ਯੋ ਬ్రో, ਯੋ ਮੈਂ ਕੀ ਹੋ ਗਿਆ ਨਾ। ਯੋ ਗੰਬੜਾ, ਯੋ ਯੋ ਬ్రో, ਅੰਬਰ ਜ਼ਿਆਦਾ ਡਰਾਮੇ ਨਾ ਕਰ ਮੇਰੇ ਬੁਰੇ, ਤੇਰੀਆਂ ਸਭ ਹਰਕਤਾਂ ਦਾ ਪਤਾ ਮੈਨੂੰ। ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲਾ, ਜੇ ਮਾਰਕੀਟ ਦੇ ਵਿੱਚ ਕੋਈ ਤੇਰੀ ਕੈਸਟ ਦੇਖ ਲਈ ਜਾਂ ਗਾਣਾ ਸੁਣ ਲਿਆ ਨਾ ਤਾਂ ਤੇਰੇ ਮਕਾਨ ਦੀ ਨਿਲਾਮੀ ਕਰਵਾ ਦੇਣੀ ਹੈ ਮੈਂ। ਜੇ ਗਾਉਣ ਦਾ ਐਡਾ ਹੀ ਕੀੜਾ ਨਾ ਤਾਂ ਪਹਿਲਾਂ ਪੈਸੇ ਇਕੱਠੇ ਕਰਕੇ ਮੇਰਾ ਕਰਜ਼ਾ ਲਾ ਮੇਰਾ, ਫਿਰ ਗਾਉਣ ਬਾਰੇ ਸੋਚੀ। ਮੇਰੀ ਇਹ ਗੱਲ ਹਮੇਸ਼ਾ ਯਾਦ ਰੱਖਿਆ ਕਰ, ਨਹੀਂ ਤਾਂ ਸਮਝ ਗਿਆ ਨਾ ਤੂੰ? ਹਾਂਜੀ ਭਾਜੀ। ਉਹ ਤਾਂ ਠੀਕ ਆ ਮਾਮਾ ਜੀ, ਢਿੱਡ ਦੇਖਿਆ
ਜਿਵੇਂ ਪ੍ਰੈਗਨੈਂਟ ਹੁੰਦੇ ਐਕਸਰਸਾਈਜ਼ ਕਰਿਆ ਕਰੋ ਐਕਸਰਸਾਈਜ਼ ਨਾਲ ਸਰੀਰ ਮਜ਼ਬੂਤ ਰਹਿੰਦਾ ਮਜਾਲ ਆ ਕੋਈ ਕਰੋਨਾ ਜੀ ਬਿਮਾਰੀ ਤੁਹਾਡੇ ਲਾਗੇ ਵੀ ਲੱਗ ਜਾਵੇ ਕਹਿਣਾ ਮੰਨਿਆ ਕਰੋ ਕਿੰਨੀ ਵਾਰ ਕਿਹਾ ਤੁਹਾਨੂੰ ਐਕਸਰਸਾਈਜ਼ ਕਰਿਆ ਕਰੋ ਉਹ ਬੈਠਾ ਤੁਹਾਡਾ ਵੱਡਾ ਸਿੰਗਰ ਤੂੰ ਐਵੇਂ ਨਾ ਬੋਲੀ ਜਾ ਆ ਜਾ ਆਪਾਂ ਉਹਨੂੰ ਮਿਲੀਏ ਜੁਗਨੂ ਜੀ ਕੀ ਗੱਲ ਆ ਅੱਜ ਚਿਹਰੇ 'ਤੇ ਚਮਕ ਘੱਟ ਲੱਗ ਰਹੀ ਆ ਉਹ ਢਿੱਲੋ ਸਾਹਿਬ ਮੇਰੀ ਚਮਕ ਨੂੰ ਛੱਡੋ ਸੋਨੇ ਨੇ ਵੀ ਆਪਦੀ ਕਦੇ ਚਮਕ ਛੱਡੀ ਹੈ ਐਂ ਦੱਸੋ ਤੁਸੀਂ ਕੀ ਕਰ ਰਹੇ ਹੋ ਅੱਜ ਕੱਲ੍ਹ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਅੱਜ ਮਾਤਾ ਰਾਣੀ ਦੀਆਂ ਚੌਂਕੀ ਆ ਤੁਸੀਂ ਜ਼ਰੂਰ ਆਇਓ ਤੁਹਾਡੇ ਆਉਣਾ ਸਾਡੇ ਘਰ ਦੀ ਸ਼ੋਭਾ ਵੱਧ ਜੂਗੀ ਵੈਸੇ ਤਾਂ ਮੈਂ ਬਹੁਤ ਬਿਜ਼ੀ ਹਾਂ ਪਰ ਕੋਈ ਗੱਲ ਨਹੀਂ ਤੁਹਾਡੇ ਕਰਕੇ ਮੈਂ ਜ਼ਰੂਰ ਆਵਾਂਗਾ ਹੁਣ ਬਣੀ ਗੱਲ ਵੈਸੇ ਮੁੰਡਾ ਹੈ ਕਿੱਥੋਂ ਦਾ ਹਾਂ ਇੱਥੇ ਦਾ ਭੁਜੋ ਮੰਡੀ ਦਾ ਭੁਜੋ ਮੰਡੀ ਦਾ ਹਾਂ ਇੱਥੋਂ ਦਾ ਭੁਜੋ ਮੰਡੀ ਦਾ ਨਾਮ ਕੀ ਹੈ ਮੁੰਡੇ ਦਾ ਅਮਰਿੰਦਰ ਫੌਜੀ ਆ ਫੌਜੀ ਗੱਭਰੂ ਆ ਮੁੰਡਾ ਪੂਰਾ ਜਵਾਨ ਤੇ ਅੱਜ ਫਿਰ ਉਹਨਾਂ ਨੇ ਚੌਂਕੀ ਤੇ ਵੀ ਆਉਣਾ ਹੋਊਗਾ ਉਹਨਾਂ ਤਾਂ ਪਹਿਲਾਂ ਹੀ ਪਹੁੰਚਣਾ ਤੁਸੀਂ ਵੀ ਜ਼ਰੂਰ ਆ ਕੇ ਦਰਸ਼ਨ ਦੇਣੇ ਆ ਤੂੰ ਮਾਮਾ ਜਲਾਦ ਬਣਿਆ ਫਿਰ ਤੂੰ ਕਿਹਨੂੰ ਫਾਂਸੀ ਦੇਣੀ ਓ ਲੈ ਐਵੇਂ ਦੱਸ ਉਹ ਕਿਉਂ ਤੰਗ ਕਰੀ ਜਾਂਦਾ ਓਏ ਚਾਚਾ ਬੁੱਲੇ ਲੁੱਟਿਆ ਕਰ ਤੈਨੂੰ ਮੈਂ ਦੱਸਾਂ ਠੀਕ ਆ ਫੌਜੀ ਸਾਹਿਬ ਮੁੰਡਾ ਦੇਖ ਸਭ ਕੁਛ ਠੀਕ ਠਾਕ ਆ ਹਾਂਜੀ ਡੈਡੀ ਜੀ ਸਭ ਇਕਦਮ ਫਿੱਟ ਆ ਤੁਸੀਂ ਸੁਣਾਓ ਸਭ ਠੀਕ ਠਾਕ ਹੈ ਬਸ ਠੀਕ ਆ ਹੁਣ ਤੁਸੀਂ ਆ ਗਏ ਤੁਸੀਂ ਸਾਂਭਣਾ ਸਭ ਕੁਛ ਹਾਂਜੀ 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 ਹੁਣ ਅਸੀਂ ਪਹੁੰਚ ਗਏ ਆ ਨਾ ਅਸੀਂ ਸਭ ਸੰਭਾਲ ਲੈਣਾ ਭੇਟਾ ਦੀ ਤਿਆਰੀ ਕਰਦਾ ਜੈ ਮਾਤਾ ਜੈ ਮਾਤਾ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੁਗਨੂ ਜੀ ਧੰਨ ਭਾਗ ਜੀ ਧੰਨ ਭਾਗ ਮੇਲੇ ਹੋ ਗਏ ਜੀ ਮੈਂ ਕਿਹਾ ਮਾਲਕ ਗੁੱਸਾ ਨਾ ਕਰੋ ਤਾਂ ਫੋਟੋ ਤਾਂ ਲੈ ਲਈਏ ਜੁਗਨੂ ਜੀ ਆ ਗਏ ਆ ਬੜੇ ਪਿਆਰੇ ਬੰਦੇ ਆ ਆਪਣੇ ਲਈ ਸਪੈਸ਼ਲ ਆਏ ਆ ਤੇ ਗਾਉਂਦੇ ਵੀ ਬਹੁਤ ਵਧੀਆ ਓਏ ਆ ਕਿੱਥੋਂ ਆ ਗਿਆ ਬੱਬੂ ਤੂੰ ਬੇਬੇ ਨੂੰ ਲੈ ਕੇ ਨਿਕਲ ਮੈਂ ਵੀ ਨਿਕਲਦਾ ਅੰਬਰ ਪੁੱਤਰ ਹਾਂਜੀ ਡੈਡੀ ਜੀ ਕੀ ਗੱਲ ਕਾਕਾ ਸਿਰ ਦੁਖਦਾ ਹਾਂਜੀ ਡੈਡੀ ਪਤਾ ਨਹੀਂ ਬੱਬੂ ਯਾਰ ਇੱਥੇ ਆ ਕੇ ਸਿਰ 'ਚ ਦੁੱਖਣ ਲੱਗ ਗਿਆ ਘਰੇ ਤਾਂ ਜਮਾਂ ਸੈੱਟ ਸੀਗਾ ਇੱਥੇ ਕੇ ਪਤਾ ਨਹੀਂ ਕੀ ਹੋਇਆ ਮੈਂ ਤੇਰੇ ਲਈ ਦਵਾਈ ਮੰਗਵਾਉਂਦਾ ਆ ਰੁੱਖ ਦਵਾਈ ਉਹ ਨਹੀਂ ਨਹੀਂ ਡੈਡੀ ਤੁਸੀਂ ਤਕਲੀਫ ਕਿਉਂ ਕਰਦੇ ਹੋ ਮੈਂ ਆਪ ਹੀ ਜਾ ਕੇ ਲਿਆਉਣਾ ਨਾਲੇ ਮੇਹਰ ਨੂੰ ਮਿਲ ਲੈਣਾ ਜੇ ਤੁਸੀਂ ਕਹੋ ਤਾਂ ਹਾਂ ਮੇਹਰ ਭਰੀ ਹੋਏਗੀ ਤੂੰ ਚਾਹ ਹੁਣ ਮੇਹਰ ਮੇਹਰ ਤੂੰ ਗੱਲ ਸੁਣ ਮੇਰੀ ਚਾਹ ਪਾਣੀ ਲਿਆ ਮੈਂ ਜੁਗਨੂ ਜੀ ਨੂੰ ਜਾ ਕੇ ਮਿਲਦਾ ਠੀਕ ਹੈ ਕੋਈ ਨਹੀਂ ਮੈਂ ਹੁਣੀ ਲਿਆਉਣਾ ਚਾਹ ਪਾਣੀ ਜੁਗਨੂ ਸਾਹਿਬ ਜੀ ਆਓ ਜੀ ਆਓ
ਤੇ ਲੋ ਸਾ ਬੱਲੇ ਬੱਲੇ ਤੁਸੀਂ ਜੇ ਸਾਨੂੰ ਖੁਸ਼ ਹੀ ਕਰਤਾ ਤੁਹਾਨੂੰ ਹੀ ਰੀਕਦੇ ਸੀਗੇ ਤੁਸੀਂ ਤਾਂ ਮਾਹੌਲ ਬਣਾਤਾ ਆਓ ਮੈਂ ਤੁਹਾਨੂੰ ਮੇਰ ਦੀ ਸੱਸ ਨੂੰ ਬੁਲਾਉਣਾ ਜ਼ਰੂਰ ਕਿਤੇ ਮਾਈ ਮੈਂ ਤੁਹਾਡੇ ਲਈ ਚਾ ਲੈ ਕੇ ਆਇਆ ਸੀ ਚਲੋ ਆਪ ਹੀ ਪੀਣੀ ਪੈਣੀ ਆ ਉਹ ਲਿਆ ਵੀ ਕਾਕਾ ਚਾਹ मामे के बड़े घैंट सिंगर आ रहे ने कमाल ही होगी आईया भाई मेरे मामा जी तो बहुत अच्छा दोस्त है ओहो यार काफी पहुंच है ओना दी आईया भाई फोटो ही करवानी है एक फोटो मेरी भी करवा दे घैंट जी यार नहीं पता ओदा कोसा हां पर ਇੱਥੇ ਤਾਂ ਸੀਗੇ ਉਹ ਕਿੱਥੇ ਗਏ ਓ ਚਾਚਾ ਪਤਾ ਨਹੀਂ ਯਾਰ ਕਿੱਥੇ ਗਏ ਮੈਨੂੰ ਤਾਂ ਉਹਦੀ ਚਾਹ ਵੀ ਆ ਵੀ ਪੀਣੀ ਪੈ ਗਈ ਬਸ ਤੂੰ ਚਾਹ ਪੀਣ ਜੋਗਾ ਰਹਿ ਗਿਆ ਉੱਠ ਜੁਗਨੂ ਜੀ ਬੈਠੋ ਮੈਂ ਤੁਹਾਨੂੰ ਵਧੀਆ ਚਾਹ ਦਾ ਕੰਮ ਕਰਾਵਾਂ ਉਹ ਲੈ ਮਿਹਰ ਦੀ ਸੱਸ ਤੋਰੀ ਵੀ ਆਉਂਦੀ ਹੈ ਮੈਨੂੰ ਲੱਗਦਾ ਵਾਪਸ ਚੱਲ ਪਏ ਉਹ ਭੈਣ ਜੀ ਤੁਸੀਂ ਕਿੱਧਰੋਂ ਚੱਲ ਪਏ ਅਜੇ ਤਾਂ ਪ੍ਰੋਗਰਾਮ ਸ਼ੁਰੂ ਵੀ ਨਹੀਂ ਹੋਇਆ ਉਹ ਜੀ ਮੇਰੀ ਤਬੀਅਤ ਕੁਛ ਠੀਕ ਜੀ ਨਹੀਂ ਮੈਂ ਤਾਂ ਕਹਿੰਦਾ ਸੀ ਇਹਨਾਂ ਨੂੰ ਸਪੈਸ਼ਲ ਕਾਫੀ ਪਿਉਣੇ ਆ ਤੇ ਤੁਸੀਂ ਚੱਲ ਵੀ ਪਏ ਉਹ ਕਾਫੀ ਤਾਂ ਪੀ ਕੇ ਜਾਓ ਵੀ ਜੀ ਤਬੀਅਤ ਠੀਕ ਨਹੀਂ ਤਾਂ ਹੀ ਜਾ ਰਹੇ ਆ ਜੀ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਹਾਂਜੀ ਕਾਕਾ ਤੂੰ ਕਰ ਰੁਕ ਓਰੇ ਆ ਓਏ ਕੁੜੀ ਦੀ ਸੱਸ ਨੇ ਲਾਲ ਰੰਗ ਦਾ ਸੂਟ ਪਾਇਆ ਸੀ ਉਹ ਪਤਾ ਨਹੀਂ ਯਾਰ ਬੈਠਾ ਇੱਥੇ ਰੁੜੇ ਫਿਰਦਾ ਸੀ ਮੈਨੂੰ ਨਹੀਂ ਪਤਾ ਕਿਹੜੇ ਰੰਗ ਦਾ ਸੂਟ ਪਾਇਆ ਸੀ ਸਾਈ ਖਰਾਬ ਕਰਾ ਦਿੱਤੀ ਮੇਰੀ मैं दिखाना चाहुंदा सी कि घर दा परौणा किन्ना काम करदा ता चक्या सी मैं जुगनू जी तुसी इत्थे बैठे हां ओ जुगनू जी इधर भी दर्शन दे दो बेटी नू हां जी जरूर जी जरूर नमस्ते जी नमस्ते जी फौजी साहब कित्थे ओ तां ओ हुणे उपर गए हैं तुसी इत्थे खड़ो मैं उनू लेके आऊंगा ओ नहीं नहीं जी टिल्लो साहब तुसी जाके चौकी दी तैयारियां करो मैं आपे देख लेना उत्ते जाके ये भी गल थोड़ी सही आ चलो बेटा उत्ते आ फौजी चल उत्ते आया तो सी चला किथे गया ऊपर किथे आ गया हाँ इतना कुछ कर
करना की मेरी आन रखना मेरी छान रखना ओ मां माई मेरी इलाज रखना मेरी आन रखना जय माता जय माता तू है मेरी अम्बे माँ आई है जय माता जय माता तू है मेरी अम्बे माँ जय माता दी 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 जुगनू जी राती तां तुसीं पहला ही चले गए सी की गल हो गई ओह कुछ बोलो जुगनू जी तुसीं चुप कते बैठे हो ओ सब ठीक आ जुगनू जी बोलदे नहीं हाँ जी सब ठीक है वैसे मुंडा करदा की है फौजी आ जी कल तो थोनू दस्या सीगा की मैं उन्हां नू मिल सकदा हाँ हाँ जरूर कदों मिलना चाहुंदे आ हुणे ही हुणे ही लो जी मैं फोन मारदा जे ओ इत्थे लागे होगा ते आ जाऊगा जरूर हाँ आ ठीक है फोन हेलो फौजी साहब किमे हो पेरी पिन डैडी जी बेटा जी दो मिनट फ्री हो तुसी हुकम करो जुगनू जी ने मिलना है जुगनू जी नो डैडी मिल लेने जुगनू जी नो पर मैं ना बहुत जरूरी काम जाना सीगा आपा फिर कदी मिल लेने हां हां पुत कोई नहीं किसी और टाइम सही हां ठीक है डैडी जी आज जुगनू पाऊंगा पंगा ओ बेबे की होया टिलो साहब काम जरूरी सी उन्हें कितने जाना पिया काम जरूरी सी दाल च काला के दाल ही काली है टिलो साहब हाँ जी की मैं मुंडे दे मम्मी पापा नू मिल सकता जुगनू जी गल किया खोल के दस दो ओह टिल्लो साहब नहीं है जी कोई गल नहीं दरअसल मैं मेर बेटी दी मैरिज ते कोई गिफ्ट देनी चाहता अच्छा मैं सोचा जे चीज मुंडे वालियां दे पसंद दी होवे ता होर भी वधिया मुंडे दी मां ने आना कार्ड दे नू ब्याह दा अज तुसी आ जाओ उन्हें मिल लियो जुगनू जी थोड़ा अपना घर आ जी सद के आओ तुसी ता मैं थोनू एड्रेस मैसेज कर दूंगा मैं फोन करदा उन्हां नू ते दसूंगा कि सुपरस्टार ने मिलना ओ नहीं नहीं टिल्लो साहब ऐदा चंगा नहीं लगदा
ਆਪਾਂ ਉਹਨਾਂ ਨੂੰ ਘਰੇ ਮਿਲ ਲੈਂਦੇ ਹਾਂ। ਅੱਜ ਉਹਨਾਂ ਨੇ ਘਰੇ ਆਉਣਾ ਹੀ ਆ ਤੇ ਆਪਾਂ ਉੱਥੇ ਹੀ ਮਿਲ ਲਾਂਗੇ ਉਹਨਾਂ ਨੂੰ। ਭਾਅ ਜੀ ਆਹ ਵਾਲੀ ਵਾਇਰ ਦੇ ਦਿਓ। ਲੋ ਭਾਈ ਸਾਹਿਬ, ਹੈਲੋ ਜੀ, ਥੈਂਕ ਯੂ। ਪੂਰੇ ਲੱਗੇ? ਹਾਂਜੀ ਹਾਂਜੀ ਭਾਈ ਸਾਹਿਬ। ਬੜੀ ਮਹਿੰਗੀ ਲਾਈ ਹੈ ਯਾਰ। ਯੋ ਬ੍ਰੋ, ਓਏ ਯੋ ਬ੍ਰੋ, ਕਿੱਧਰ? ਬਸ ਇੱਦਾਂ ਹੀ ਮੌਜ ਮਸਤੀਆਂ। ਪਰ ਤੂੰ ਕਿੱਦਾਂ? ਮੈਂ ਤਾਂ ਤਾਰ ਲੈਣਾ ਸੀ, ਕੰਮ ਤਾਂ ਨਹੀਂ ਗਿਆ ਅੱਜ। ਆਉਣਾ ਜੁਗਨੂੰ ਭਾਈ ਤਾਂ ਆਈ ਨਹੀਂ, ਸੋਚੀ ਤੇ ਅੱਜ ਜੁਗਨੂੰ ਭਾਈ ਛੁੱਟੀ ਹੁਣ ਅਸੀਂ ਵੀ ਛੁੱਟੀ ਦੇ ਹਾਂ, ਮੁੱਲੇ ਨੱਤਣੇ ਆ, ਤੂੰ ਵੀ ਗੱਲ ਮੌਜ ਮਸਤੀਆਂ ਹੁਣ ਜਾਣਾ ਅੱਜ ਨਹੀਂ ਆਈ ਜਾਣਾ। ਜੁਗਨੂੰ ਕਿਤੇ ਕੋਈ ਪੰਗਾ ਨਾ ਪਾ ਦੇਵੇ, ਪੱਪੂ ਨੂੰ ਫੋਨ ਲਾਉਣਾ। ਮੰਗਾਰ ਜੀ ਬੇਬੇ, ਹਾਂ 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 ਅੰਬਰ, ਉਹ ਬੇਬੇ ਹੈ ਨਹੀਂ ਯਾਰ ਬਾਈ ਘਰੇ ਯਾਰ, ਜਿੰਦਾ ਲੱਗਿਆ ਪਿਆ, ਮੈਨੂੰ ਨਹੀਂ ਪਤਾ ਬਾਈ ਲੰਘ ਗਈ ਕਿਸੇ ਪਾਸੇ। ਬਾਈ ਮੈਂ ਖੇਡਣ ਲੱਗਿਆ ਪਿਆ ਭਾਬੀ, ਮੇਰੇ ਕੋਲ ਇੰਨਾ ਟਾਈਮ ਨਹੀਂ ਬਾਈ। ਉਹ ਯਾਰ ਫਿਰ ਲੱਭ ਲਈ ਯਾਰ ਬੇਬੇ ਨੂੰ ਯਾਰ, ਬਾਈ ਬਣ ਕੇ ਚੰਗਾ ਚੰਗਾ ਚੰਗਾ। ਉਹ ਆ ਗਿਆ ਇੱਕ ਮਿੰਟ ਯਾਰ, ਪਤਾ ਨਹੀਂ ਹੁਣ ਕੀ ਬਣੂ। ਮਿਹਰ ਕੀ ਹੋਇਆ ਜਨਾਬ, ਸਭ ਠੀਕ ਤਾਂ ਹੈ? ਨਾਲੇ ਇੰਨੀ ਟੈਨਸ਼ਨ 'ਚ? ਓ ਨਹੀਂ ਨਹੀਂ। ਹਾਂ ਨਾਲੇ ਮੈਂ ਘਰੇ ਗਈ ਸੀ, ਲੌਕ ਲੱਗਿਆ ਸੀ ਘਰੇ ਤਾਂ। ਓ ਹੋ ਸਕਦਾ ਬੇਬੇ ਤੁਹਾਡੇ ਹੀ ਘਰੇ ਗਏ ਹੋਣ, ਉਹ ਵਿਆਹ ਦਾ ਕਾਰਡ ਦੇਣਾ ਸੀ ਨਾ। ਚਲੋ ਮੇਰੇ ਨਾਲ, ਮੈਂ ਤੁਹਾਨੂੰ ਕੁਝ ਦਿਖਾਉਣ ਆਏ। ਮਿਹਰ ਆਪਾਂ ਸ਼ਾਮੀ ਚੱਲੀਏ ਜਾਂ ਕੱਲ੍ਹ ਸਵੇਰੇ ਚੱਲਦੇ ਹਾਂ, ਮੈਨੂੰ ਨਾ ਬਹੁਤ ਜ਼ਰੂਰੀ ਕੰਮ ਆ। ਠੀਕ ਹੈ ਜਾਓ ਤੁਸੀਂ। ਤੁਹਾਨੂੰ ਕੀ ਲੱਗਦਾ, ਮੈਨੂੰ ਕੁਝ ਸਮਝ ਨਹੀਂ ਆਉਂਦੀ, ਪਤਾ ਨਹੀਂ ਲੱਗਦਾ, ਉਸ ਦਿਨ ਜਾਗਰਣ 'ਚ ਵੀ ਅਜੀਬ ਅਜੀਬ ਹਰਕਤਾਂ ਕਰ ਰਹੇ ਸੀ। ਜੇ ਤੁਸੀਂ ਇਸ ਰਿਸ਼ਤੇ ਤੋਂ ਨਹੀਂ ਨਾ ਖੁਸ਼ ਤਾਂ ਦੱਸ ਦਿਓ। ਮਿਹਰ ਇੱਦਾਂ ਦੀ ਕੋਈ ਗੱਲ ਨਹੀਂ, ਤੁਹਾਡੇ ਕਹੇ ਨੂੰ ਮੈਂ ਤਾਂ ਕਦੇ ਮਨਾ ਕਰ ਹੀ ਨਹੀਂ ਸਕਦਾ, ਬਸ ਮਿਹਰ ਥੋੜ੍ਹੀ ਜਿਹੀ ਪ੍ਰੋਬਲਮ ਹੈ। ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਨਾ ਤਾਂ ਦੱਸ ਦਿਓ ਮੈਨੂੰ, ਜੇ ਮੈਂ ਹੀ ਪ੍ਰੋਬਲਮ ਹੈ ਤਾਂ ਵੀ ਦੱਸ ਦਿਓ। ਨਹੀਂ ਮਿਹਰ, ਤੁਸੀਂ ਕਿੱਦਾਂ ਪ੍ਰੋਬਲਮ ਹੋ ਸਕਦੇ ਹੋ, ਰੋਜ਼ ਤਾਂ ਰੱਬ ਤੋਂ ਤੁਹਾਨੂੰ ਮੰਗਿਆ। ਠੀਕ ਹੈ ਫਿਰ ਚਲੋ ਮੇਰੇ ਨਾਲ। ਆ ਲਓ ਜੀ ਜੁਗਨੂ ਜੀ, ਚਾਹ ਪੀਓ। ਓਹੋ ਢਿੱਲੋ ਸਾਹਿਬ, ਆਪਾਂ ਚਾਹ ਵੀ ਪੀ ਲਾਂਗੇ, ਇਹ ਮਾਤਾ ਜੀ ਨਹੀਂ ਆਏ? ਬਸ ਆਉਂਦੇ ਹੋਊਗੇ। ਆ ਲਓ ਜੀ ਆ ਗਏ। ਤੁਸੀਂ ਆਏ ਅਸੀਂ ਇੱਕੋ ਤਾਂ ਗੱਲ ਹੈ। ਗੱਲ ਤੁਹਾਡੀ ਇਹ ਵੀ ਸਹੀ। ਮਾਤਾ ਜੀ,
बैठ जाओ मैं दिखावा थोनू शॉपिंग करके आए सी असि अज बोलिया मैं के करे ता तुसी बिना दसे गायब हो जाना हुंदा इस करके मैं गुरमन दे घरे ही सारा समान मंगवा लिया बैठ जो हुण ओ हां बहुत वधिया लग रहा बहुत सोहना की होया थानू है कुछ भी नहीं अच्छा आ रंग कितना सोहना है आ देखता वाह क्या बात है कितना सोहना कलर सेलेक्ट किया तुसी मेरी गल सुनो मेनू ना बहुत जरूरी काम है आ बाकी दा समान मैं फिर कदे देख लूंगा मेनू हुण जा लैण दो प्लीज इन्ना काम तो ना लोगों नू काम दे टाइम नहीं हुंदा जिन्ना थोनू हॉलीडेज होण दे बावजूद है चलो मैं भी चलदी हां तुसी गुस्सा ना करो कौन किथे चलिया मैं तो चाह बना के लेके आई हां आए करो पहला चाह पी लो फिर जिने जिथे जाना जायो गुरमन रहन दे इन्हां नू ना काम दी कुछ ज्यादा ही अग लगी है आपां दोनों चाह पी लैने हैं इन्हां नू जान दे ठीक है पर की बनी है जाओ हुन हां अच्छा बाय गुरमन बाय मैं अपन मिलते हैं पति साहब ने ज्यादा ही कह लिया सोची की जाना हाय यार कलर दिखाई कितना सोना चोट ओ भी अपनी मां नाल मैनू तेरे ते उम्मीद नहीं सी अंबर बेबे तू मेरी पूरी गल सुन मैं तेनू सब समझाना बस मैं होर कुछ नहीं सुनना तेनू मैं कहा सी ना कि बेबे नू कर्जे वाली गल ना दसी ओए एना घबरावना क्यों आ हजे तो तेरी माँ नू सिर्फ करजे वाली गल दसी है ढिल्लों साहब नू तो मैं हजे कुछ भी नहीं दसिया दिखाती ना अपनी फितरत ओए फितरत की गल छड वैसे यार तू कमाल करती पूरा पक्का कलाकार निकलिया मैं तो सोचता सी कि कोई गाना गुणा गा के मेरा कर्जा लाने दी तैयारियां कर रहा नोटा का झोला लिया के कहेंगा जुगनू जी लो पर सालियां इत्थे हो रही तैयारियां चल रही हैं व्याह करा के पक्की सैटिंग कमाल दी प्लैनिंग कीती सी काका तू मैं भी सोचा के पोचमियां पगां बन के केड़ियां रैसलां हो रही हैं पर एक गल याद रखी झूठ ते झूठ बोल के ढिल्लों साहब ते मेहर वर्गी भोली भाली कुड़ी नूं बेवकूफ बना सकदा मैनू नहीं ओह तां विचारे बाहरों आ के बसे भोले भाले लोग ने पर मैं उन्हां चों नहीं समझ गया ना मेहर चला भी टाइम ते आ गई लगदा मेरा काम तो हो गया मैं चलदा ओ सच फौजी साहब कल नू उधर भी टाइम नाल बॉर्डर ते आ जाओ मेहर मेरी गल सुन मैं सब समझाना तू बैठ थोड़ा फोन मेहर चल आप बाहर जाके गल करते हैं
ਕਿਹਾ ਸੀ ਨਾ ਕੋਈ ਝੂਠ ਨਾ ਬੋਲਿਓ। ਮਿਹਰ ਮੈਂ ਤੈਨੂੰ ਮਿਹਰ ਮਿਹਰ ਮੇਰੀ ਮਿਹਰ ਮਿਹਰ ਮੇਰੀ ਗੱਲ ਤਾਂ ਸੁਣ ਲਾ ਮਿਹਰ ਮਿਹਰ ਮੈਨੂੰ ਇੱਕ ਵਾਰੀ ਮਿਹਰ ਮਿਹਰ ਮੈਨੂੰ ਇੱਕ ਵਾਰੀ ਸਮਝਾਉਣ ਦਾ ਮੌਕਾ ਤਾਂ ਦੇ। ਮੈਨੂੰ ਪਤਾ ਤੇਰੇ 'ਤੇ ਕੀ ਬੀਤ ਰਹੀ ਹੈ। ਨਹੀਂ ਅੰਬਰ, ਤੈਨੂੰ ਕੁਛ ਨਹੀਂ ਪਤਾ। ਅਤੇ ਇੱਕ ਗੱਲ ਹੋਰ, ਇਹ ਝੂਠ ਬੋਲ ਕੇ ਨਾ ਤੂੰ ਮੇਰੇ ਨਾਲ ਨਾਲ ਮੇਰੇ ਡੈਡ ਦੀਆਂ ਫੀਲਿੰਗਸ ਨਾਲ ਵੀ ਖੇਡੇ ਹੈ। ਉਹ ਤਾਂ ਤੈਨੂੰ ਪੁੱਤਾਂ ਤੋਂ ਵੀ ਵੱਧ ਕੇ ਸਮਝਦੇ ਆ। ਅਤੇ ਮੈਂ ਕਮਲੀ ਪਤਾ ਨਹੀਂ ਕੀ ਕੀ ਸੋਚੀ ਬੈਠੀ ਸੀ। ਮਿਹਰ, ਮੇਰੀਆਂ ਕੁਛ ਮਜਬੂਰੀਆਂ ਸੀ। ਮਿਹਰ, ਮੈਨੂੰ ਆਪਣੇ ਬੇਬੇ ਦੀ ਖੁਸ਼ੀ ਲਈ ਇਹ ਝੂਠ ਬੋਲਣਾ ਪਿਆ। ਪਰ ਮੇਰਾ ਪਿਆਰ ਝੂਠਾ ਨਹੀਂ ਹੈ ਮਿਹਰ। ਸ਼ਰਮ ਕਰ ਅੰਬਰ, ਕਿਉਂ ਆਪਣੀ ਭੋਲੀ ਭਾਲੀ ਬੇਬੇ ਨੂੰ ਬਦਨਾਮ ਕਰਨ ਲੱਗਿਆ। ਮੇਰਾ ਤਾਂ ਜੋ ਹੋਣਾ ਸੀ ਹੋ ਗਿਆ। ਮੈਨੂੰ ਤਾਂ ਇਸ ਗੱਲ ਦੀ ਫਿਕਰ ਹੈ ਕਿ ਜਦੋਂ ਇਸ ਸੱਚਾਈ ਦਾ ਮੇਰੇ ਡੈਡ ਨੂੰ ਪਤਾ ਚੱਲੇਗਾ ਉਹਨਾਂ 'ਤੇ ਕੀ ਬੀਤੇਗੀ। ਮੇਰੇ 'ਤੇ ਇੱਕ ਅਹਿਸਾਨ ਕਰਦੇ ਅੰਬਰ, ਇਸ ਤੋਂ ਪਹਿਲਾਂ ਮੇਰੇ ਡੈਡ ਨੂੰ ਇਸ ਸੱਚਾਈ ਦਾ ਪਤਾ ਲੱਗੇ ਮੈਂ ਆਪ ਹੀ ਉਹਨਾਂ ਨੂੰ ਇਸ ਰਿਸ਼ਤੇ ਤੋਂ ਮਨਾ ਕਰ ਦੂੰਗੀ। ਅਤੇ ਜੇ ਉਹ ਤੇਰੇ ਕੋਲ ਆਉਣ ਤਾਂ ਜਿੱਥੇ ਇੰਨੇ ਝੂਠ ਬੋਲੇ ਆ ਉੱਥੇ ਇੱਕ ਹੋਰ ਬੋਲਦੀ। ਅਤੇ ਇੱਕ ਗੱਲ ਹੋਰ, ਆਪਾਂ ਅੱਜ ਤੋਂ ਬਾਅਦ ਨਹੀਂ ਮਿਲਾਂਗੇ। ਜੀ ਉਸਤਾਦ, ਤੈਨੂੰ ਪਤਾ ਬਾਰਡਰ ਤੇ ਜੰਗ ਲੱਗੀ ਹੋਈ ਆ, ਮਾਹੌਲ ਪੂਰਾ ਭਖਿਆ ਹੋਇਆ ਉੱਥੇ। ਹਾਂਜੀ, ਹੁਣ ਨਹੀਂ ਪਤਾ ਲੱਦਿਆ, ਇੰਡੀਆ ਪਾਕਿਸਤਾਨ ਦੀ ਗੋਲੀਬਾਰੀ ਹੋ ਰਹੀ ਆ। ਦੇਖ ਲਾ ਜੇ ਫੌਜ 'ਚ ਭਰਤੀ ਹੋਣਾ ਤਾਂ ਅੰਬਰ ਨੂੰ ਕਹਿ ਕੇ ਰਖਾ ਦਿੰਦੇ ਹਾਂ। ਇਹਦਾ ਪੂਰਾ ਦਬਦਬਾ ਇਹਦੀ ਪੂਰੀ ਚੱਲਦੀ ਆ ਉੱਥੇ। ਉਸਤਾਦ ਜੀ, ਮੈਂ ਤਾਂ ਵਿਆਹ ਕਰਾਉਣਾ, ਉਹ ਵੀ ਇਮਾਨਦਾਰੀ ਨਾਲ। ਯੋ ਬਰੋ, ਯੋ। ਵੈਸੇ ਅੱਜ ਕੱਲ ਵਿਆਹ ਸ਼ਾਦੀਆਂ ਦਾ ਸੀਜ਼ਨ ਬੜੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਯੋ ਬਰੋ, ਆਪਣੇ ਕੋਲੇ ਪ੍ਰੋਗਰਾਮ ਬਹੁਤ ਘੱਟ ਆ ਰਿਹਾ, ਗੱਲ ਨਹੀਂ ਬਣੀ। ਓਏ, ਆਪਾਂ ਤਾਂ ਜੋ ਵੀ ਕਰੀਦਾ ਸੱਚ ਬੋਲ ਕੇ ਕਰੀਦਾ, ਝੂਠ ਬੋਲ ਕੇ ਨਹੀਂ। ਓਏ, ਆਪਣੇ ਕੋਲੇ ਕੰਮ ਆਵੇ ਜਾਂ ਨਾ ਆਵੇ, ਪਰ ਆਪਾਂ ਲੋਕਾਂ ਵਾਂਗੂ ਕਦੇ ਝੂਠ ਨਹੀਂ ਬੋਲੀਦਾ। ਯੋ, ਗੱਲ ਸੁਣ ਚੁੰਦਰੇ ਜੀਏ, ਉਸਤਾਦ ਤੂੰ ਵਿਆਹ ਕਦੋਂ ਦਿਖਾਉਣਾ? ਬਸ ਘਰ ਦੇ ਕੁੜੀ ਲੱਭ ਹੀ ਜਾਂਦੇ ਆ, ਜਦੋਂ ਲੱਭ ਗਈ ਉਦੋਂ ਕਰਾ ਲੈਣਾ। ਪਰ ਇੱਕ ਗੱਲ ਯਾਦ ਰੱਖੀ। ਹਾਂ ਉਸਤਾਦ, ਵਿਆਹ ਤੋਂ ਪਹਿਲਾਂ ਕੁੜੀ ਵਾਲਿਆਂ ਨੂੰ ਕੋਈ ਝੂਠ ਨਾ ਬੋਲੀ, ਨਹੀਂ ਤਾਂ ਟੁੱਟਣ ਵੇਲੇ ਟਾਈਮ ਨਹੀਂ ਲੱਗਦਾ। 1 2 3 ਸਟਾਰਟ। ਜੁਗਨੂ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ, ਜੁਗਨੂ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ, ਜੁਗਨੂ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ। ਓਏ ਯੋ, ਮੈਂ ਸਾਰੇ ਪਾਸੇ ਲੱਭ ਲਿਆ, ਤੂੰ ਇੱਥੇ ਬੈਠਿਆ ਯਾਰ। ਹੈਂ ਅੰਬਰ, ਇੰਨਾ ਵੀ ਉਦਾਸ ਨਾ ਹੋ ਯਾਰ, ਆ ਕੀ ਹਾਲ ਬਣਾ ਰੱਖਿਆ ਨਾਲ ਤੂੰ ਆਪਦਾ। ਹੈਂ ਬਾਈ, ਮੈਂ ਮੰਨਦਾ ਇਹਦੇ 'ਚ ਸਾਰੀ ਮੇਰੀ ਗਲਤੀ ਹੈ। ਹੈਂ ਜੇ ਮੈਂ ਉਹਦਾ ਥੋੜ੍ਹਾ ਆਪਦੀਆਂ ਭਾਵਨਾ 'ਤੇ ਕੰਟਰੋਲ ਕਰ ਲਿਆ ਹੁੰਦਾ ਨਾ,
ਤਾਂ ਇਹ ਕੰਮ ਹੋਣੇ ਨਹੀਂ ਸੀ। ਨਾ ਤੂੰ ਬੇਬੇ ਨੂੰ ਲੱਭਣ ਜਾਂਦਾ, ਨਾ ਤੈਨੂੰ ਉੱਥੇ ਮਿਹਰ ਮਿਲਦੀ। ਯਾਰ ਬਾਈ ਬਣ ਕੇ ਮਾਫ ਕਰ ਦੇ ਯਾਰ। ਕੋਈ ਨਹੀਂ ਬੱਬੂ ਯਾਰ, ਉਹਨਾਂ 'ਚ ਤੇਰੀ ਕੀ ਗਲਤੀ ਹੈ ਯਾਰ। ਹਾਂ ਵੈਸੇ ਇਹਦੇ 'ਚ ਮੇਰੇ ਤੋਂ ਕੋਈ ਗਲਤੀ ਹੋਣੀ, ਮੈਂ ਤਾਂ ਸਹੀ ਆਪਦੀ ਥਾਂ 'ਤੇ। ਅੱਛਾ ਤੇਰੀ ਕੀ ਗਲਤੀ ਸਾਲਿਆ, ਸਾਰੀ ਗਲਤੀ ਤੇਰੀ ਆ। ਨਾ ਤੂੰ ਉਸ ਦਿਨ ਬੇਬੇ ਦੀ ਹਾਣਾ ਹਾਮ ਲਾਉਂਦਾ, ਨਾ ਅਸੀਂ ਮੇਹਰ ਦੇ ਘਰ ਜਾਂਦੇ, ਅਤੇ ਨਾ ਸਭ ਕੁਛ ਹੁੰਦਾ। ਮੇਰੀ ਕੀ ਗਲਤੀ ਪਤਾ ਤੈਨੂੰ? ਜਿੱਦਣ ਮੈਂ ਮੇਹਰ ਨੂੰ ਪਹਿਲੀ ਵਾਰੀ ਵੇਖਿਆ ਸੀ ਨਾ, ਸੋਚਿਆ ਸੀ ਜਦੋਂ ਮੈਂ ਕਾਮਯਾਬ ਹੋ ਗਿਆ ਨਾ, ਇਸੇ ਕੁੜੀ ਨਾਲ ਵਿਆਹ ਕਰਾਊਂਗਾ। ਪਰ ਤੂੰ ਅਤੇ ਉਸ ਵਿਚੋਲੇ ਨੇ ਮੇਰੀ ਬੇਬੇ ਦਾ ਦਿਮਾਗ ਖਰਾਬ ਕਰਕੇ ਰੱਖਤਾ, ਅਤੇ ਝੂਠ ਬੋਲਣ ਲਈ ਕਹਿ ਦਿੱਤਾ। ਅੱਜ ਤੁਹਾਡੇ ਉਸੇ ਝੂਠ ਕਰਕੇ ਨਾ ਮੇਹਰ ਮੇਰੀ ਸ਼ਕਲ ਤੱਕ ਨਹੀਂ ਦੇਖਣਾ ਚਾਹੁੰਦੀ। ਸ਼ਾਬਾਸ਼ ਹੈ ਤੇਰੇ, ਹੁਣ ਤੈਨੂੰ ਲੱਗਦਾ ਸਾਰੀ ਗਲਤੀ ਮੇਰੀ ਹੋ ਹੈ? ਹਾਂ ਸਾਰੀ ਗਲਤੀ ਤੇਰੀ ਹੋਈ ਹੈ। ਪੱਕੀ ਗੱਲ ਹੈ? ਪੱਕੀ ਗੱਲ ਹੈ। ਬਸ ਗੱਲ ਤਾਂ ਬਾਈ ਤੇਰੀ ਵੀ ਸਹੀ ਹੈ, ਨਾ ਹੀ ਮੈਂ ਉਹਦੇ ਇਹੋ ਜਿਹਾ ਕੁਛ ਕਹਿੰਦਾ, ਉਹਦੇ ਨਾ ਹੀ ਆਪਣੇ ਘਰ 'ਚ ਕਲੇਸ਼ ਹੁੰਦਾ। ਚੱਲ ਕੋਈ ਨਹੀਂ ਬਾਈ, ਤੂੰ ਟੈਨਸ਼ਨ ਨਾ ਲਈ, ਹੌਸਲਾ ਨਾ ਹਾਰ ਜਮੀ, ਮੈਂ ਲਾਉਣਾ ਕੋਈ ਜੁਗਾੜ, ਠੀਕ ਹੈ? ਹਾਂ ਜੁਗਾੜ ਇਹਨੇ ਲਾਉਣਾ ਜੁਗਾੜ। ਕੀ ਯਾਰ ਅਮਰ ਬਾਈ, ਹਜੇ ਤੱਕ ਗੁੱਸਾ ਮੇਰੇ ਨਾਲ? ਨਾਲੇ ਇੱਕ ਗੱਲ ਹੋਰ, ਤੂੰ ਜੁਗਨੂ ਬਾਰੇ ਦੱਸਿਆ ਨਹੀਂ ਬੇਬੇ ਨੂੰ ਪਹਿਲਾਂ? ਬੱਬੂ ਯਾਰ, ਮਾਵਾਂ ਨਾਲ ਨਾ ਖੁਸ਼ੀਆਂ ਸਾਂਝੀਆਂ ਕਰੀਦੀਆਂ, ਤਕਲੀਫਾਂ ਨਹੀਂ। ਪਰ ਬਾਈ ਮੈਂ ਤਾਂ ਕਰਿਆ। ਅੰਬਰ ਪੁੱਤ, ਬੇਬੇ ਅੰਬਰ ਪੁੱਤ, ਮੈਂ ਤੇਰਾ ਝੂਠ ਤਾਂ ਦੇਖ ਲਿਆ, ਪਰ ਉਸ ਝੂਠ ਪਿਛਲੀ ਮਜਬੂਰੀ ਨਹੀਂ ਦੇਖੀ। ਤੂੰ ਮੈਨੂੰ ਸਾਰੀ ਸੱਚਾਈ ਕਿਉਂ ਨਹੀਂ ਦੱਸੀ ਪੁੱਤ? ਤੂੰ ਐਡਾ ਵੱਡਾ ਬੋਝ ਇਕੱਲਾ ਹੀ ਆਪਣੇ ਦਿਲ 'ਤੇ ਲੈ ਕੇ ਬੈਠਾ ਰਿਹਾ, ਅਤੇ ਇੱਕ ਵਾਰੀ ਵੀ ਆਪਣੀ ਮਾਂ ਦੇ ਨਾਲ ਦੁੱਖ ਸਾਂਝਾ ਨਹੀਂ ਕੀਤਾ। ਮੈਂ ਤੇਰੀ ਮਾਂ ਪੁੱਤ, ਨਾਲੇ ਜੇ ਤੂੰ ਮੇਹਰ ਨੂੰ ਇੰਨਾ ਪਿਆਰ ਕਰਦਾ ਸੀ ਤਾਂ ਇੱਕ ਵਾਰੀ ਮੈਨੂੰ ਦੱਸਿਆ ਤਾਂ ਹੁੰਦਾ। ਮੈਂ ਤੈਨੂੰ ਕਦੇ ਵੀ ਇੰਨਾ ਝੂਠ ਬੋਲਣ ਵਾਸਤੇ ਮਜਬੂਰ ਨਹੀਂ ਸੀ ਕਰਨਾ। ਕੋਈ ਨਾ ਬੇਬੇ, ਕਾਸ਼ ਮੈਂ ਆਪਣੇ ਝੂਠ ਦਾ ਸੱਚ ਮੇਹਰ ਨੂੰ ਉਹਦੇ ਕੋਲ ਜਾ ਕੇ ਪਹਿਲਾਂ ਹੀ ਦੱਸ ਦਿੰਦਾ। ਕੋਈ ਨਹੀਂ, ਹੌਸਲਾ ਰੱਖ ਬਾਈ। ਜੇ ਇੰਨਾ ਹੀ ਸੱਚਾ ਪਿਆਰ ਸੀ ਤਾਂ ਮੰਨਿਆ ਝੂਠ ਬੋਲਿਆ ਗਿਆ ਹੋਊ, ਪਰ ਬਾਅਦ 'ਚ ਤਾਂ ਸੱਚ ਦੱਸਿਆ ਜਾ ਸਕਦਾ ਸੀ। ਨਾਲੇ ਮੰਮੀ ਜੀ, ਇਹਨਾਂ ਨੂੰ ਦੱਸ ਦਿਓ ਮੈਂ ਵਿਆਹ ਤੋਂ ਬਾਅਦ ਵੀ ਇਹਨਾਂ ਨਾਲ ਗੱਲ ਨਹੀਂ ਕਰਨੀ। ਓਏ ਖੋਤਿਆ, ਕੁੜੀ ਵਿਆਹ ਵਾਸਤੇ ਹਾਂ ਕਹੀ ਜਾਂਦੀ ਹੈ। ਚੰਗੀ ਗੱਲ ਆ ਬਾਈ, ਪਰ ਕੀ ਭਾਲਦਾ? ਪਰ ਬੇਬੇ, ਜੇ ਜੁਗਨੂ ਨੇ ਮੇਹਰ ਦੇ ਡੈਡ ਨੂੰ ਸਾਡੇ ਇਸ ਝੂਠ ਬਾਰੇ ਦੱਸਤਾ ਫੇਰ? ਇਸ ਦੀ ਫਿਕਰ ਤੁਸੀਂ ਨਾ ਕਰੋ, ਅਸੀਂ ਜੁਗਨੂ ਨੂੰ ਵਿਆਹ 'ਚ ਬੁਲਾਉਣਾ ਹੀ ਨਹੀਂ, ਅਤੇ ਜੇ ਡੈਡ ਨੂੰ ਬਾਅਦ 'ਚ ਪਤਾ ਵੀ ਲੱਗਦਾ ਹੈ ਤਾਂ ਉਹ ਮੈਂ ਆਪੇ ਸਾਂਭ ਲਈ। ਵਾਹ ਬੇਬੇ, ਤੇਰੀ ਸੰਗਤ ਦਾ ਅਸਰ ਹੋ ਗਿਆ ਇਹਨੂੰ, ਹੁਣ ਇਹ ਵੀ ਝੂਠ ਬੋਲਣ ਲਈ ਕਹਿ ਰਹੀ ਹੈ। ਨਾਲੇ ਜਿਸ ਝੂਠ 'ਚ ਕਿਸੇ ਦੀ ਭਲਾਈ ਹੋਵੇ ਉਹ ਝੂਠ ਬੋਲਣ 'ਚ ਹਰਜੀ ਕੀ ਹੈ? ਲੈ ਬਈ ਭਾਬੀ ਆਪਣੀ ਸੜੀ ਆ ਗਈ। ਅਲੋ ਬਈ, ਕਰੋ ਹੁਣ ਵਿਆਹ ਦੀਆਂ ਤਿਆਰੀਆਂ ਸ਼ੁਰੂ। ਲੈ ਬਾਈ ਵੀ ਹੱਸ ਪੈਣ ਤਾਂ, ਉਹ ਹੁਣ ਤਾਂ ਖੁੱਲ ਕੇ ਹੱਸਣਾ ਮੈਂ।
कई दिनों तो ढिलों साहब पार्क च नजर ही नहीं आ रहे। लगता जुगनू की सिटी हुई चंगेरी पंपड़ का रूप लै चुकी है। है घरे अग लगी है ते बुड़ी लिशक पुशक के किधर गेड़े कढ़ती फिरदी है। कोई गल नहीं ब्रो, फिर जो तू वापस आएगा ना बारो आप तेरे लिए आ गाना गाया करांगे। केड़ा ब्रो? सुन फिर। लंदन से आया मेरा दोस्त, दोस्त का सलाम करो, रात को खाओ पियो, दिन में आराम करो। लंदन से आया मेरा दोस्त, दोस्त को सलाम करो, लंदन से आया मेरा दोस्त, दोस्त को सलाम करो। उस्ताद जी बड़ा खुश लग रहा, एदा व्याह टूटे भी है कि नहीं? आया मेरा दोस्त, दोस्त को सलाम करो, रात को खाओ पियो, दिन में आराम करो। लंदन से आया मेरा दोस्त, दोस्त को सलाम करो। हां जी भाजी, हुक्म करो। भाजी बोलो भाजी। ओ कुछ बोलते नहीं भाजी, ओ कुछ दसो तो सही भाजी। हाँ जी भाजी, भाजी हुक्म करो, बोलो तो सही भाजी। अच्छा गल सुन। हाँ जी। अपने कोले एक हफ्ते दियां डेटां। ठीक है भाजी, कोई चक्कर ही नहीं। अच्छा ऐ दस, तैनू कोई काम तो नहीं? भाजी हफ्ता की, तुसीं पूरा महीना प्रोग्राम करो, फ्री हाँ मैं तो। मैनू तो बस डेट टाइम दस दो, मैं पहुँच जाऊँ। अच्छा भाजी मैं पूछना सी, अज कोई प्रोग्राम नहीं है? नहीं। फिर जे अज प्रोग्राम है ही नहीं कोई, तो फिर मैं रियाज अपना घरे जाके कर लेना, नाले बेबे को थोड़ा टाइम स्पेंड कर लूंगा। चंगा वीरे, चलदा फिर मैं। यो ब्रो, यो यो ओके यो ब्रो, बंदा बहुत नाइस है। कोई रोब नहीं ना। की यार, कोई चज का सिंगर है तेरे को? सारी निकात ने, और जिन्हें भी पंजाब के बौगे सिंगर है ना, तू कट्ठे किए हुए आ। और मैनू कोई चज का सिंगर चाहिए जिन्हों कोई सुरताल की समझ हो। भाजी भेजी तो सी तुहाडे कोले कुड़ी, ओही अपनी बिल्ली। बिल्ली? ओ किन्नी सोहनी सी, नचदी भी बहुत सोहना सी। ओ पतंदरा, मैनू डांसर नहीं सिंगर चाहिए है। सिंगर? सिंगर देखदा मैं। हेलो, मैं स्टूडियो सी पुत्र। कोई गल नहीं पुत्र, मैं बैठा, तुसी आओ। Thank you.
ਹੋਰ ਜੁਗਨ ਉਸਤਾਦ ਜੀ ਕਿੱਦਾਂ? ਮੈਂ ਸੋਚਿਆ ਜੀ ਉਸਤਾਦਾਂ ਦਾ ਹਾਲ ਹੀ ਪੁੱਛ ਲਈਏ, ਅਤੇ ਮੈਂ ਨਾ ਜੀ ਬਸ ਐਂ ਦੱਸਣ ਆਇਆ ਸੀਗਾ ਵੀ ਆਪਣੇ ਅੰਬਰ ਦੀ ਨਾ ਤਬੀਅਤ ਖਰਾਬ ਹੋ ਰਹੀ ਹੈ, ਅਤੇ ਉਹਦੀ ਬੇਬੇ ਕਹਿੰਦੀ ਡਾਕਟਰ ਨੂੰ ਜਾ ਕੇ ਦਵਾਈ ਲਿਆ, ਅਤੇ ਉਹ ਤੋਂ 3 ਦਿਨ ਆਉਣੀ ਪਊਗਾ। ਅੱਛਾ, ਅੰਬਰ ਦੀ ਸੱਚੀਓ ਸਿਹਤ ਖਣਾ ਵਾ, ਉਹਨੂੰ ਵੰਨੀ ਪਹੁੰਚਣ ਦੇ ਆਜਾਂ, ਜਵਾਨਾਂ ਦੀ ਸਖਤ ਲਾਉਣਾ। ਨਾ ਨਾ ਬਾਈ, ਐਵੇਂ ਦੀ ਗੱਲ ਨਹੀਂ ਹੈਗੀ ਕੋਈ, ਉਹ ਦਰਅਸਲ ਨਾ ਅੰਬਰ ਦਾ ਨੈੱਟਵਰਕ ਜਿਹਾ ਉੱਡਿਆ ਪਿਆ। ਚੰਗਾ ਜੀ ਫਿਰ। ਹੌਲੀ ਹੌਲੀ ਕੁੜੀਆਂ ਦੀ ਉਂਗਲ ਨਾ ਕੱਟ ਦਿਓ। ਤੁਹਾਡੇ ਵਿਆਹ ਸੀ ਕੁੜੇ, ਫਿਰ ਜਾਇਆ ਈ? ਹਾਂ ਭੈਣੇ, ਜਾਇਆ ਈ। ਯਾਰ ਇਹ ਤਾਂ ਵਧੀਆ ਈ ਆ। ਸ਼ੁਕਰੀਆ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ, ਧੰਨਵਾਦ। ਜੁਗਨੂ ਜੀ ਆ ਗਏ ਹੋ ਤੁਸੀਂ, ਰੌਣਕਾਂ ਆ ਗਈਆਂ। ਮੈਂ ਤੁਹਾਨੂੰ ਹੀ ਉਡੀਕਦਾ ਸੀਗਾ।
आजो आजो। ढिल्लो साहब मैं ता फौजी साहब नु मिलना आया। बिल्कुल बाकी दे काम बाद च आजो, मैं थानू फौजी साहब ना बुलाऊंगा। जी आ साडा फौजी, तुसी फौजी साहब नु मिल लो, तुसी इनु मिलो, सगन पाओ ते मैं एक मिनट चाया। फौजी साहब वाह की गल, की सोच रहे हैं कि मैं इत्थे किवें पहुंच गया? पुत शक तो मैनू पहला ही सी कि कुछ ना कुछ गड़बड़ तो जरूर है, पर तू की सोचता सी है कि व्याह करा के इन्ना सौखा नहीं पुत जुगनू दिया नजरां तो बचना, समझ गया ना? पुष्का उन्हों सिद्धी हुंदी है, टलिया नहीं फिर है ना। अंबर भाई तुसी जमा टेंशन ना लो, मैं है गया ना। आओ ओए ठंड रख, इन्नी जल्दी भी की है? दिखाउना थोनू मन भाउंदा रंगा रंग प्रोग्राम, तो पहला कुछ खा पी तो लैन दे, फिर तू तो की सारी महफल सुनूंगी ते जुगनू बोलूगा। जे सारे टब्बर दिया अखा ना चंद आ गई ना तो मैनू जुगनू किने क्या? डैडी मैं थोड़े नाल कोई गल करनी है। करो पुत्र, बिल्कुल करो। मैनू माफ कर दो सर, ये सब कुछ मेरे करके ही होया, जे हो सके तो मैनू माफ कर देना। तू मेरे ना इन्ना बड़ा धोखा किया, मैं सब कुछ पता होने के बावजूद तुम्हें यदा साथ दिता। चलो इतो, यह बयान नहीं होना। ठीक है। तेरा गुस्सा चाहे जा बखतावर, अंबर ने जो भी तुहाडे नाल कीता है वो ठीक नहीं कीता,
उसनू ऐदा कदे भी नहीं करना चाहिदा सी। मैं मानदा कि वह गलत है, इसलिए तुहाडा गुस्सा बिल्कुल जायज है, पर मजबूरी दे विच बोलिया गया झूठ इन्हां दोवां दे प्यार दा दुश्मन बन बैठा। वह बगतावर सियां, पर इन्हां दे प्यार नूं भी नज़रअंदाज नहीं किया जा सकता। किहड़ा प्यार जिहड़ा झूठ ते टिकिया सी? फौजी वाले झूठ तो इलावा जो भी अमर ने दस्या वह सच है। इन्हां दोवां बारे जिन्ना कु मैं जाणिया एक दूजे नूं बहुत प्यार करते हैं। आपां नूं इन्हां बच्चों के प्यार तो बिना कुछ नहीं चाहिए बगतावर। मैनू नहीं लगता कि अंबर तो इलावा कोई होर मुंडा मेहर नूं इन्ना प्यार कर सकता है। वह इन्हां बच्चों की खुशी विच ही अपनी खुशी है। ढिल्लों साहब, इहदे विच अंबर की कोई गलती नहीं है। ये तो बेचारा मेरी खुशी वास्ते सारा कुछ करता रहा, सारी गलती मेरी है। मैं ही इन्हू इन्ना मजबूर कर दिता कि इन्हें इस रिश्ते वास्ते हाँ कर दी। पुत अंबर, मैनू माफ कर दे, मैं तेरी गुनेगार हाँ। ना बेबे, तू इदा क्यों कहनी है? शायद मेरी किस्मत ये सब कुछ लिखा सी। ओ नहीं पुत्र जी, तुहाड़ी किस्मत च तो बहुत कुछ लिखा है। तुसी उस दिन जो अखाड़े दे विच गाया सी उसकी वीडियो दिखाने तो बाद मेहर ने मैनू सारी स्टोरी दस दिती। स्टोरी? हाँ, हुण मेरी कंपनी तेरे नाल 5 साल का एग्रीमेंट करना चाहती है। सर, मैं तो चाह के भी नहीं कर सकता। हालात तो मजबूरिया यहो जहाँ फसिया कि मैं तो अपनी आवाज़ का खुद मालक ही नहीं हाँ। वो तू जुगनू की टेंशन ना लै, मेरे ते छड़, मैं आपे देख लूँ। तो अज तो बाद तू अपनी आवाज़ का आप मालक होवेगा, ते तेरी आवाज़ ही तेरी पहचान बनूगी, ते अंबर अंबर दे तारियां वांग चमकूगा। डैड, मैनू माफ़ कर दो। मेहर, तेरी खुशी तो बाद मैनू होर कुछ नहीं चाहिए था। मैं माफ़ कीता। ढिल्लों साहब, मुंडा अपना सिंगर आ सिंगर। नॉट फौजी? ओ नॉट फौजी, सिंगर सिंगर।